बंदा बिठा लो, बंदा एक बिठा लो, एक बंदा बस फैसला हो गया, बस बस वेर भाई पूरा हाँ जी सत श्री अकाल पंजाबीओ, की हाल चाल है, तो वेलकम अज की नवी वीडियो के पिछ। सो वीडियो की तुम इंटरव्यू तो देख ली होनी है, कमाल होंगी भी देख ली होनी ज्योटियर वाली। सो आप लग देना कि पता नहीं अभी कितने चले गए कितने नहीं, आप अभी जैंसी नहीं आए, ठीक है। आप अज आए अपने भरावान के कोल जो कि करते तविया मुकाबला, तो तविया मुकाबले जो भी इंजन का काम हो, जो भी वह भी सारा काम आप ही भरा होनी करते सारे। सो सारी गलबात करा भरा दे, तो कमाल की गल यह भी जिन्ने मेले लाए ना बाई ने सारे च नंबर पाया। सारी गलबात भरा दे करते हैं, पिंड पुछते हैं, नाम पुछते हैं, तो कदों तो मेला लाना शुरू किया, तो कदों तो मेले वाला कीड़ा जा गया, वह भी गलबात सारी करते हैं। आओ करते हैं वीरे दे नाल गल, तो बाकी तुहानू सारी डिटेल दिंदे हां। तो सब तो पहला तो सत श्रीकाल भाजी। सत श्रीकाल भाजी। भाजी एक बार अपना नाम दस दिओ। मेरा नाम जसकरन सिंह है जी। ठीक है। हाँ जी। तो पिंड पिंड मूलावादपुरा जी। ठीक है। तो भाजी मैं सब तो पहला सवाल तो अपना यही है, तो इन्नी शांति ना बहना नहीं आप पिछे गांह नूं आयो, कोई नहीं कहते नहीं, तुम तो इदा बैठे आराम ना आज आज उठ के आओ। ठीक है ठीक है। तो भाजी मैं सब तो पहले तो यही पूछना चाहना भी मतलब आप कदों तो तविया मुकाबले शुरू किए जी? मतलब तविया मुकाबले भाजी 8 महीने हो गए। हाँ जी ठीक है। जिहड़ा अपना ट्रैक्टर 52-10 चलदा ना। हाँ जी हाँ जी। मेलियां दे विच मेलियां दे विच। हाँ जी मतलब हजे काम शुरू नवा नवा किया, वैसे ध्यान बहुत टाइम हुंदा सी ध्यान भाजी जदों दा मेले तविया मेले स्टार्ट होए आ जहाद का ही आ, जहाद के कोई ज बिघन आ जाए कोई मेलिया च ना जाइए तो बखरी गल आ, नहीं उदा मतलब हरेक मेले पहुंचे ही पहुंची दा, पहुंची दा। हाँ जी भाजी। तो हूँ मतलब आने का रीज़न भाजी? हूँ आने का रीज़न भाजी ये आ भी जिदा ना कई बंदे ना अपने आप न स्टार मन पाते है, दो तीन है होंगे आ हरेक पिछे कामयाब करने वाले भी होंगे ही आ, बिगाड़न वाले भी बिगाड़न भी होंगे, तो मतलब बई बई उन्हां करके आए थे। हाँ जी भाजी कोई शौक एडा नहीं सीगा, देखदे सी खड़ के। हाँ जी ठीक है। हाँ जी हाँ जी। हुण मतलब वाड़ी जी भन्नी सी मतलब कहण दा। हाँ जी वह परमात्मा दे नाल भन दित्ती। ठीक है जी। हाँ जी। ते बाकी ऐ आ वी मेरा भरा चढ़दे तो चढ़दा बंदा अजकल दुनिया ते हैगा, चीज़ां दे विच वी चढ़दी तो चढ़दी चीज़ आपां लै सकदे, ते कारीगर बंदा वी चढ़दे तो चढ़दा परे तो परे बैठे आ, है ना लोग वी किसे दा कोई अंत नहीं हुंदा। जे आपां कहीए वी असीं सब तो उत्ते आ इदां कदे नहीं हो सकदी, ना ही कदे इदां होणी आ दुनिया ते ना कदे इदां होई आ। हां जी राणा आ जिहड़ा जदों कोई राजा आया ओह राजे दे उत्ते वाला राजा वी कदे कोई ना कोई रब ने बणाया, सही कि नहीं? ते बाकी हुण करदे आ गल्लबात। ते भाजी पहलां तां आपां नूं ए ट्रैक्टर बारे दसो भी, ए काफ़ी ब्रांड न्यू जिहा खड़ा, मतलब ए नवां नवां ताज़ा ताज़ा ही आ, है ना? ये भाजी ये है मेरा मतलब मेरा ट्रैक्टर है। ठीक है। ये 52-10 है भाजी। ठीक है। जिदा मेले मूलिया लिए तो नहीं तैयार किया है। ओके। ये खेती लिए आ। ठीक है। जिदा खेतीबाड़ी लिए वधिया आ बेस्ट आ। ठीक है। तो ये उत्ते असी एंटरकूलर लाया जिदा बड़ा। ठीक है भाजी। हवा ठंडी करके जावे है ना जी। तो इहदा पंप मोडीफाई कराया। हाँ जी। ते मतलब ये खेती ले बेस्ट आ इस टाइम जिदा चलता आ। ओके। हाँ जी हाँ जी। जिदा भाजी आप भी कोई ट्रैक्टर लैने आप खेती बाड़ी करनी उहदे नाल। हाँ जी हाँ जी। आपां फिर भी मतलब कंपनी के हिसाब से आपां नूं सेट नहीं आउंदी ओह चीज़, है ना? हाँ क्योंकि कंपनी आपके हिसाब से चीज़ दिंदी है कि गरंटी वरंटी के हिसाब से चीज़। हाँ जी उहनां नूं देखो, है ना? पर बंदा चाहुंदा हुंदा आ कि मेरी चीज़ थोड़ा जिहा वध जोर मारी, जिथे मरदी आ चीज़ उत्थे मरन नूं हट जावे जां जिदा भी आ, है ना? सो उहदे लई मतलब इक तां पंप की सैटिंग होगी, जे टर्बो नहीं नॉन टर्बो आ तो फिर बंदा टर्बो ऐड कर लेगा, है ना? ते होर भी कोई तकनीक होंदी आ वध जोर लई जां मतलब के ए दो चीजां ही आवें जे बाई लई आपां वधिया तैयार करना होवे ट्रैक्टर? देखो भाजी जिदा एलीमेंट आ पंप दे विच जिहड़े पैंदे आ, जिदा हुण 416 पा लैंदे आ प्लंजर, 10 mm दा प्लंजर आ उह
ਉਹ ਪਾ ਲੈਂਦੇ ਆ ਜਾਂ ਇਹਦੇ ਵਿੱਚ 54.05 ਵਾਲੇ ਅਸੀਂ ਪਾਇਓ ਆ ਠੀਕ ਹੈ ਤੇ ਕੋਈ ਲੋਕ ਲਕਾ ਵਾਲਾ ਗੱਲ ਨਹੀਂ ਹੈਗੀ ਤੇ ਟਿਪਟਾਂ ਆ ਟਿਪਟਾਂ ਆਪਾਂ ਸੈੱਟ ਕਰ ਲੈਂਦੇ ਹਾਂ ਕਈ ਵੇਲੇ ਟਿਪਟ ਨਹੀਂ ਸੈੱਟ ਹੁੰਦੀ ਆ ਟਿਪਟ ਨਹੀਂ ਠੀਕ ਹੁੰਦੀ ਆ ਉਹਨਾਂ ਦਾ ਸਹੀ ਕਰ ਲਈਦਾ ਆ ਬਾਕੀ ਇੰਟਰਕੂਲਰ ਲਾ ਲਈਦਾ ਤੇ ਜਿੱਦਾਂ ਇਹਨਾਂ ਦੀ ਪੂਲੀ ਛੋਟੀ ਪਾਈ ਉਹ ਚਲੋ ਆਪਣੇ ਕੋਲ ਕੋਲਾ ਨਹੀਂ ਹੈਗਾ ਹਾਂਜੀ ਕੋਈ ਭਰਾਵਾਂ ਲਈ ਤੁਹਾਡੇ ਚੈਨਲ ਦੇ ਥਰੂ ਜਿੱਦਾਂ ਇਹ ਪੱਖਾ 54.05 ਦਾ ਠੀਕ ਹੈ ਤੇ ਇਹਦੇ ਵਿੱਚ ਪੂਲੀ ਛੋਟੀ ਪਾਈ ਹੋ 50-76 ਵਾਲੀ ਉਹਨਾਂ ਗੇੜੇ ਵੱਧ ਗਏ ਪੱਖੇ ਹਾਂਜੀ ਪੱਖੇ ਦੇ ਗੇੜੇ ਵੱਧ ਗਏ ਪੱਖੇ ਦੇ ਗੇੜੇ ਵੱਧ ਗਏ ਪੂਲੀ ਦੇ ਗੇੜੇ ਵੱਧ ਪੂਲੀ ਦੇ ਗੇੜੇ ਵੱਧ ਗਏ ਉਹ ਇਹਦੇ ਨਾਲ ਇਹਦੀ ਕੂਲਿੰਗ ਕਪੈਸਿਟੀ ਵੱਧ ਜਾਂਦੀ ਹੈ ਠੀਕ ਹੈ ਤੇ ਇੰਟਰਕੂਲਰ ਮੈਂ ਦੱਸ ਦਿੱਤਾ ਵੀ ਹਵਾ ਠੰਡੀ ਦਿੰਦਾ ਇਹ ਇਹਦੀ ਲਾਈਫ ਲਈ ਆ ਓਕੇ ਜਿੱਦਾਂ ਕਈਆਂ ਦੇ ਇੰਟਰਕੂਲਰ ਛੋਟਾ ਲਾਇਆ ਹੁੰਦਾ ਬਿਲਕੁਲ ਹੀ ਬਰੀਕ ਜਿਹਾ ਹਨਾ ਉਹਦੇ ਨਾਲ ਉਹ ਬੈਟਰ ਆ ਵੀ ਥੋੜਾ ਵੱਡਾ ਯੂਜ਼ ਕਰ ਲਓ ਉਹਦੇ ਨਾਲ ਹੋਰ ਜਿਹੜਾ ਮਤਲਬ ਗਰਮ ਹੋਣ ਦੀ ਟੈਨਸ਼ਨ ਘਟ ਜਾਂਦੀ ਹਾਂਜੀ ਇਹ ਮੀਡੀਅਮ ਸਾਈਜ਼ ਲੱਗਾ ਆ ਹਾਂਜੀ ਠੀਕ ਹੈ ਭਾਜੀ ਤੇ ਇਹਨੂੰ ਜਿੱਦਾਂ ਟਰਬੋ ਕਿੰਨੇ ਨੰਬਰ ਵਗੈਰਾ ਆਉਂਦੀ ਆ ਭਾਜੀ ਜਿੱਦਾਂ ਭਾਜੀ ਨੰਬਰ ਨਹੀਂ ਹੁੰਦੇ ਜਿੱਦਾਂ ਏਅਰ ਰੇਸ਼ੋ ਹੁੰਦੀ ਆ ਜਿੱਦਾਂ ਏਅਰ ਰੇਸ਼ੋ ਇਹਨੂੰ 42 ਆ ਠੀਕ ਹੈ ਗੈਰਟ ਦੀ ਆ ਟਰਬੋ ਕੰਪਨੀ ਦੀ ਆਪਣੇ ਉਹਨੂੰ ਨੰਬਰ ਕਹਿ ਦਿੰਦੇ ਆ ਆਪਣੇ ਨੰਬਰ ਕਹਿ ਦਿੰਦੇ ਆ ਜੀ ਹੁਣ ਏਅਰ ਰੇਸ਼ੋ ਇਹਦੀ 42 ਆ ਜਿੱਦਾਂ ਆਪਾਂ ਮੇਲੇ ਵਾਲੇ ਟਰੈਕਟਰ ਤੇ ਵੀ ਦਿਖਾਉਂਦੇ ਆ ਉਹ ਤੇ ਏਅਰ ਰੇਸ਼ੋ 61 ਲੱਗੀ ਹੋਆ ਠੀਕ ਹੈ ਹਾਂਜੀ ਇਹਨਾਂ ਦੀ ਮਤਲਬ ਕਿਤਾਬਾਂ ਦੇ ਹਿਸਾਬ ਨਾਲ ਜਿੱਦਾਂ ਆਪਾਂ ਇੰਚਾਂ 'ਚ ਮੀਟਰਾਂ 'ਚ ਗਿਣਦੇ ਹਾਂ ਇਹ ਇਸ ਹਿਸਾਬ ਨਾਲ ਏਅਰ ਰੇਸ਼ੋ ਦੇ ਹਿਸਾਬ ਨਾਲ ਗਿਣਦੇ ਆ ਅਤੇ ਇੱਕ ਚੀਜ਼ ਭਾਅ ਜੀ ਮੈਂ ਜਿੱਦਾਂ ਹੋਰ ਤੁਸੀਂ ਹੁਣ ਵੀ ਆਪਾਂ ਆਪਾਂ ਵੀ ਕਿਸੇ ਚੀਜ਼ ਨੂੰ ਮਾੜਾ ਨਹੀਂ ਕਹਿੰਦੇ ਨਾ ਆਪਾਂ ਕਿਸੇ ਟਰੇਟਰ ਨੂੰ ਮਾੜਾ ਕਹਿੰਦੇ ਹਾਂ ਜਿੱਦਾਂ ਹੁਣ ਤੁਸੀਂ ਹੋਲੈਂਡ ਵੀ ਚਲਾਇਆ ਹੋਣਾ ਤੁਸੀਂ ਨਾ ਜੌਂਡੀਅਰ ਵੀ ਚਲਾਇਆ ਹਨਾ ਤੇ ਹੋਰ ਵੀ ਜਿੱਦਾਂ ਫਾਰਮ ਟਰੈਕ 60 ਹੋ ਗਿਆ ਹਨਾ ਵਗੈਰਾ ਵਗੈਰਾ ਵੀ ਤੁਹਾਡੇ ਹਿਸਾਬ ਨਾਲ ਤਵੀਆਂ ਮੁਕਾਬਲੇ 'ਚ ਵਧੀਆ ਚੱਲਣ ਵਾਲੀ ਚੀਜ਼ ਮਤਲਬ ਇਸ ਟਾਈਮ ਕਿਹੜੀ ਹੈਗੀ ਆ ਜਿੱਦਾਂ ਵੀ ਜਿਹੜੇ ਇਸ ਟਾਈਮ ਟ੍ਰੈਂਡਿੰਗ 'ਚ ਚੱਲਦੇ ਹੋਣ ਵੀ ਹਨਾ ਜਿੱਦਾਂ ਭਾਅ ਜੀ ਜਿਹੜੀ ਤਾਂ ਹੈਗੀ ਹੁਣ ਟ੍ਰੈਂਡਿੰਗ ਦੀ ਦੇਖੋ ਅੱਗੇ ਦਾ ਤਾਂ ਚਲੋ ਠੀਕ ਸੀਗਾ ਜਿੰਨੀ ਕੁ ਨੌਲੇਜ ਸੀਗੀ ਉਸ ਹਿਸਾਬ ਨਾਲ ਕਰਦੇ ਰਹੇ ਮੇਲੇ ਜਿਹੜੇ ਹੁਣ ਮੇਲੇ ਆ ਉਹ ਪੀਕ ਵਾਲੇ ਆ ਠੀਕ ਹੈ ਐਨ ਪੀਕ 'ਤੇ ਆ ਲਾਸਟ ਵਾਲਾ ਕੰਮ ਹੋਇਆ ਅਤੇ ਉਹਦੇ ਲਈ ਦੇਖੋ ਭਾਅ ਜੀ ਸਾਡੇ ਕੋਲ ਤਾਂ ਜੌਂਡੀਅਰ ਅਸੀਂ ਤਾਂ ਜੌਂਡੀਅਰ ਦੀ ਸਿਫਤ ਕਰ ਰਹੇ ਹਾਂ ਹਰੇਕ ਬੰਦਾ ਕਰਦਾ ਆਪਣੇ ਵਧੀਆ ਜੇ ਹਿਸਾਬ ਨਾਲ ਜਿਹਦਾ ਵੀ ਹੈਗਾ ਠੀਕ ਹੈ ਭਾਅ ਜੀ ਗੱਲ ਪਤਾ ਕੀ ਹੈ ਜੌਂਡੀਅਰ ਦੇ ਵਿੱਚ ਕੰਮ ਸਾਰਾ ਸਟੈਂਡਰਡ ਆ ਸਟੈਂਡਰਡ ਆ ਹਾਂਜੀ ਸਟੈਂਡਰਡ ਦਾ ਮਤਲਬ ਇਹ ਆ ਵੀ ਤੁਸੀਂ ਕਿਸੇ ਕੋਲ ਨਹੀਂ ਜਾਣਾ ਕਿਸੇ ਥਰਡ ਪਰਸਨ ਕੋ ਨਹੀਂ ਜਾਣਾ ਹੈਗਾ ਕੰਮ ਕਰਾਉਣ ਤੁਸੀਂ ਇਹਦਾ ਇੰਜਣ ਆਪ ਕਰਨਾ ਹਾਂਜੀ ਜਿੱਦਾਂ ਹੁਣ ਪਿੱਛੇ ਵੀ ਤੁਹਾਨੂੰ ਦਿਖਾ ਦਿੰਦੇ ਆ ਵੀ ਇੰਜਣ ਖੋਲਿਆ ਹਾਂਜੀ ਹਾਂਜੀ ਉਹ ਆਪਾਂ ਕਰਨਾ ਹੁਣ ਹਾਂਜੀ ਉਹ ਓਵਰਹਾਲ ਕਰਨਾ ਆ ਮਤਲਬ ਕੰਪਨੀ ਨੇ ਚੀਜ਼ਾਂ ਇੱਦਾਂ ਦੀਆਂ ਬਣਾ ਕੇ ਦਿੱਤੀਆਂ ਜਿਹੜਾ ਵੈਸੇ ਵੀ ਮੈਂ ਸ਼ੁਰੂ ਤੋਂ ਇੱਕ ਚੀਜ਼ ਸੁਣਦਾ ਆਇਆ ਵੀ ਜੌਂਟੀਅਰ ਦੀ ਇਹ ਸਿਫਤ ਹੈ ਕਹਿੰਦੇ ਵੀ ਜੌਂਟੀਅਰ ਲੀਕ ਨਹੀਂ ਹੁੰਦਾ ਹਾਂਜੀ ਸੱਚੀ ਗੱਲ ਆ ਹਨਾ ਵੀ ਜੌਂਟੀਅਰ ਦੇ ਮਤਲਬ ਜੋੜ ਕਹਿੰਦੇ ਇੱਦਾਂ ਬੰਨੇ ਹੁੰਦੇ ਆ ਵੀ ਜੌਂਟੀਅਰ ਕਿਤੇ ਲੀਕ ਨਹੀਂ ਹੁੰਦਾ ਹਾਂਜੀ ਲੀਕ ਨਹੀਂ ਹੁੰਦਾ ਜੀ ਹਾਂਜੀ ਇਹ ਵੀ ਸਿਫਤ ਆ ਚੀਜ਼ ਹਾਂਜੀ ਹਾਂਜੀ ਕਿਉਂਕਿ ਫਿਰ ਵੀ ਮਤਲਬ ਜਿਹੜੀਆਂ ਇੰਡੀਆ ਦੇ ਵਿੱਚ ਚੀਜ਼ਾਂ ਬਣਦੀਆਂ ਆ ਜਾਂ ਜਿਹੜੀਆਂ ਬਾਹਰਲੀਆਂ ਤਕਨੀਕਾਂ ਜਾਂ ਇੰਡੀਆ ਵਾਲੀਆਂ ਤਕਨੀਕਾਂ ਆ ਉਹਨਾਂ ਵਿੱਚ ਫਰਕ ਤਾਂ ਹੈ ਹੈਗਾ ਸਹੀ ਕਿ ਨਹੀਂ ਕਿਉਂਕਿ ਕੰਪਨੀ ਨੇ ਜੋ ਕੰਪਨੀ ਦੇ ਕੋਲ ਚੀਜ਼ਾਂ ਹੋਣੀਆਂ ਹੁਣ ਕਿਸੇ ਕੰਪਨੀ ਦੇ ਕੋਲ ਉਹੋ ਜਿਹੀ ਚੀਜ਼ ਨਹੀਂ ਹੁੰਦੀ ਕਿਸੇ ਕੋਲ ਹੁੰਦੀ ਆ ਹਨਾ ਚੀਜ਼ ਬੰਨਣ ਲਈ ਹਨਾ ਵੀ ਇਹ ਚੀਜ਼ਾਂ ਜੌਂਟੀਅਰ ਦੀਆਂ ਮੰਨੀਆਂ ਜਾਂਦੀਆਂ ਕਿ ਇਹਦੇ ਜੋੜ ਬਹੁਤ ਮਜ਼ਬੂਤ ਆ ਪੁਰਾਣੇ ਸ਼ੁਰੂ ਤੋਂ ਹੀ ਮਤਲਬ ਚੱਲਦਾ ਆਉਂਦਾ ਹਨਾ ਮੈਂ ਅੱਗੇ ਥੋੜੇ ਦਿਨ ਪਹਿਲਾਂ ਵੀਡੀਓ ਪਾਈ ਸੀਗੀ ਤੇ 10 ਮਾਡਲ ਸੀ ਭਾਜੀ ਟਰੈਕਟਰ ਤੇ ਟਰੈਕਟਰ ਇੰਨਾ ਕੁ ਸੁੱਕਾ ਪਿਆ ਸੀ ਨਾ ਟਰੈਕਟਰ ਹੀ ਤਾਂ ਇਹ ਵੀ ਨਹੀਂ ਕਿ ਵਾਹਿਆ ਨਹੀਂ ਵਗਿਆ ਵੀ ਬਹੁਤ ਜ਼ਿਆਦਾ ਇੱਦਾਂ ਇੰਜਣ ਇਹਨੂੰ ਤਾਂ ਸੁੱਕਾ ਪਿਆ ਸੀ ਮੈਂ ਉਦਣ ਵੀ ਉਹਨੂੰ ਦੇਖ ਕੇ ਹੈਰਾਨ ਸੀ ਵੀ ਇੰਨਾ ਪੁਰਾਣਾ ਟਰੈਕਟਰ ਇੰਨੀ ਜ਼ਿਆਦਾ ਸਫਾਈ ਮਤਲਬ ਇੰਜਣ ਦੇ ਵਿੱਚ ਉਹਦੇ ਤੇ ਇਸ ਗੱਲੋਂ ਆ ਵੀ ਜੌਂਟੀਅਰ ਮੈਂ ਸ਼ੁਰੂ ਤੋਂ ਪਹਿਲੀਆਂ ਵੀਡੀਓ ਵਿੱਚ ਵੀ ਕਹਿੰਦਾ ਆ ਇਹ ਨਹੀਂ ਕਿ ਮੈਂ ਭਾਈ ਦੇ ਕੋਲ ਖੜਾ ਤਾਂ ਮੇਰੀਆਂ ਪੁਰਾਣੀਆਂ ਵੀਡੀਓ ਵੀ ਦੇਖਿਓ ਆਪਾਂ ਪਹਿਲਾਂ ਵੀ ਇਹੀ ਸਿਫਤ ਕਰੀ ਦੀ ਕਿ ਜੌਂਟੀਅਰ ਮੈਨੂੰ ਇਸ ਪੱਖੋਂ ਬਹੁਤ ਵਧੀਆ ਲੱਗਦਾ ਤੇ ਇਹ ਹੁਣ ਆਪਣਾ ਸੈਂਪਲ ਬਾਈ ਲਈ ਤਿਆਰ ਆ ਹਨਾ ਹਾਂਜੀ ਇਹ ਸੈਂਪਲ ਬਾਹੀ ਲਈ ਤਿਆਰ ਆ ਜਿੱਦਾਂ ਮਤਲਬ ਵਧੀਆ ਕੰਮ ਕਰਦਾ ਠੀਕ ਆ ਤੇ ਬਾਕੀ ਭਾਅ ਜੀ ਜਿੱਦਾਂ ਟਾਇਰਾਂ ਦੀ ਗੱਲ ਕਰਦੇ ਵੀ ਟਾਇਰ ਇਹ ਕਾਮਯਾਬ ਜਾਂ ਕੰਪਨੀ ਵਾਲਾ ਸੈਂਪਲ ਕਾਮਯਾਬ ਜੇ ਆਪਾਂ ਤਵੀਆਂ ਮੁਕਾਬਲੇ 'ਤੇ ਚਲਾਉਣਾ ਦੇਖੋ ਭਾਅ ਜੀ ਪਹਿਲੀ ਗੱਲ ਤਾਂ ਹੈਗੀ ਆ ਵੀ ਡਰਾਈਵਰ 'ਤੇ ਡਿਪੈਂਡ ਕਰਦੀ ਆ ਓਕੇ ਵੀ ਡਰਾਈਵਰ ਦਾ ਕੀ ਹਾਵ ਭਾਵ ਆ ਉੱਪਰ ਬੈਠੇ ਦਾ ਹਾਂਜੀ ਅਤੇ ਬਾਕੀ ਇੱਦਾਂ ਆ ਵੀ ਜਿੱਦਾਂ ਹੁਣ ਸਾਡੇ ਮੇਲੇ ਵਾਲੇ 'ਤੇ ਤਾਂ ਜਿਹੜੇ ਨਾਲ ਦੇ ਟਾਇਰ ਆ ਉਹੀ ਚੱਲਦੇ ਆ ਠੀਕ ਆ ਬਾਕੀ ਵੈਸੇ ਮੇਰੇ ਹਿਸਾਬ ਨਾਲ ਜਿੱਦਾਂ ਇਹ ਟਾਇਰ ਆ ਇਹ ਟਾਇਰ ਥੋੜ੍ਹਾ ਜਿਹਾ ਪਿੱਛੇ ਉਹ ਨੀਵਾਂ ਰੱਖਦੇ ਟਰੈਕਟਰ ਨੂੰ ਉਹਦੇ ਨਾਲ ਪਿੱਛੇ ਦਬਾਅ ਜ਼ਿਆਦਾ ਰਹਿੰਦਾ ਹਰ ਟਾਈਮ ਦਬਾਅ ਜ਼ਿਆਦਾ ਰਹਿੰਦਾ ਮੇਰੇ ਹਿਸਾਬ ਨਾਲ ਤਾਂ ਵੈਸੇ ਇਹ ਟਾਇਰ ਬੈਸਟ ਆ ਜਿੱਦਾਂ ਹੁਣ ਉਹ ਵੀ ਅਲਾਇੰਸ ਦੇ ਆ ਉਹ ਵੀ 1100 ਨੰਬਰ ਆ ਚਲੋ ਇਹ ਕੈਟਾਗਰੀ ਹੋ ਜਾਂਦੀ ਆ ਵੱਖੋ ਵੱਖਰੀ ਹੈ 3 ਲੈਨਾਂ ਵਾਲਾ ਉਹ 4 ਲੈਨਾਂ ਵਾਲਾ ਹਾਂਜੀ ਇਹ ਵਾਲਾ ਜਿਹੜਾ ਆ ਇਹ ਮੈਨੂੰ ਲੱਗਦਾ ਹੈਪੀ ਮਾਲੇ ਦੇ 855 ਕਰਕੇ ਵੀ ਬਹੁਤ ਟ੍ਰੈਂਡਿੰਗ 'ਚ ਚੱਲਿਆ ਸੀ ਡਾਇਰ ਹਾਂਜੀ ਹਾਂਜੀ ਹੈ ਨਾ ਹਾਂਜੀ ਠੀਕ ਆ ਅਤੇ ਮਤਲਬ ਚਲਾਉਣ ਨੂੰ ਇਹ ਵੀ ਉਹੋ ਜਿਹੀ ਚੀਜ਼ ਆ ਅਤੇ ਚਲਾਉਣ ਨੂੰ ਵੀ ਉਹੋ ਜਿਹੀ ਹਾਂਜੀ ਸੇਮ ਲੁੱਕ ਜਿਹੜੀ ਆ ਅਲੱਗ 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 ਆ ਠੀਕ ਆ ਅਤੇ ਇਹ ਟਰੈਕਟਰ ਵੀ ਭਾਅ ਜੀ ਆਪਾਂ ਲਾਇਆ ਮੇਲੇ ਵਿੱਚ ਕਿ ਜਾਂ ਇਹ ਵੀ ਸੈਂਪਲ ਵਾਈ ਵਾਲਾ ਹੀ ਆ ਨਹੀਂ ਜੀ ਹਜੇ ਤੱਕ ਤਾਂ ਨਹੀਂ ਲਾਇਆ ਇਹਨੂੰ ਆਏ ਨੂੰ ਵੀ ਹਜੇ 4 ਦਿਨ ਹੋਏ ਆ ਨਵਾਂ ਲਿਆਂਦਾ ਕਰਨੀ ਭਾਅ ਜੀ ਆ ਠੀਕ ਡਾਂਸੀ ਵਾਲ ਤੋਂ ਠੀਕ ਆ ਉਹਨਾਂ ਦਾ ਟਰੈਕਟਰ ਆ ਭਾਅ ਜੀ ਇਹ ਓਕੇ ਇਹ ਹਾਲੇ
ਆਉਣ ਵਾਲੇ ਟਾਈਮ ਚ ਆਊਗਾ ਤਾਂ ਫੇਰ ਤੁਹਾਨੂੰ ਜ਼ਰੂਰ ਦੱਸਾਂਗੇ। ਹੱਲੇ ਮਤਲਬ ਇਹ ਬਿਲਕੁਲ ਸਿੰਪਲ ਇਹ ਸਿੰਪਲ ਆ ਹਾਂਜੀ। ਬਾਕੀ ਇਦਾਂ ਆ ਵੀ ਕੰਪਨੀ ਵੀ ਪੂਰੀ ਕਮਾਲ ਕਰਕੇ ਦਿੰਦੀ ਆ ਹਨਾ, ਵੀ ਇਹ ਨਹੀਂ ਹੁੰਦਾ ਕਿ ਜਿਹਨੇ ਮੇਰੇ ਭਰਾ ਨੇ ਛੇੜਖਾਨੀ ਨਹੀਂ ਵੀ ਕਰਨੀ, ਜਿਹਨੇ ਬਾਈ ਕਰਨੀ ਉਹਦੇ ਲਈ ਬਹੁਤ ਸਿਰਾ ਚੀਜ਼ ਹੈਗੀ ਆ। ਹਾਂਜੀ ਹਾਂਜੀ ਭਾਜੀ ਹਨਾ, ਤੇ ਬਾਕੀ ਜਿਹੜਾ ਮਗਰਲਾ ਰੇਡੀਅਲ ਟਾਇਰ ਇਹੀ ਕਾਮਯਾਬ ਆ ਤਵੀਆਂ ਦੇ ਵਿੱਚ ਹਨਾ ਭਾਜੀ। ਹਾਂਜੀ, ਤੇ ਜੇ ਜਿੱਦਾਂ ਕੋਈ ਮੇਲੇ ਮੂਲੇ ਕਰਦਾ ਉਹਦੇ ਲਈ ਕਹਿੰਦੇ ਵੀ ਦੂਸਰਾ ਜਿਹੜਾ ਨਾਇਲੋਨ ਦਾ ਟਾਇਰ ਆ ਉਹ ਜ਼ਿਆਦਾ। ਹਾਂਜੀ ਹਾਂਜੀ, ਉਹ ਡੀ ਟੀ ਪੀ ਕਿਉਂਕਿ ਹਾਂ ਉਹਦੇ ਵਿੱਚ, ਕਿਉਂਕਿ ਇਹਦੇ ਵਿੱਚ ਗੁੱਡੀ ਦਾ ਜਿਹੜਾ ਫਰਕ ਬਹੁਤ ਹੁੰਦਾ ਵੀ ਹਨਾ। ਸੋ ਜਦੋਂ ਆਪਾਂ ਮਤਲਬ ਟੋਜਨ ਮੁਕਾਬਲਾ ਕਰਨਾ ਆ ਉਹਦੇ ਵਿੱਚ ਆਪਾਂ ਨੂੰ ਗੁੱਡੀ ਨੇੜੇ ਚਾਹੀਦੀ ਹੈ ਜੀ ਹਨਾ, ਤੇ ਫਿਰ ਉਹਦੇ ਨਾਲ ਗ੍ਰਿਪ ਜਿਹੜੀ ਵਧੀਆ ਬਣਦੀ ਆ। ਸੋ ਤਵੀਆਂ ਮੁਕਾਬਲੇ ਲਈ ਇਹ ਬੈਸਟ ਆ। ਤੇ ਬਾਕੀ ਭਾਜੀ ਜਿੱਦਾਂ ਮਤਲਬ ਇੱਕ ਮੈਂ ਇਹ ਚੀਜ਼ ਪੁੱਛਣਾ ਚਾਹੁੰਦਾ ਵੀ ਵੇਟ ਦਾ ਕੀ ਹਿਸਾਬ ਕਿਤਾਬ ਹੁੰਦਾ, ਮਤਲਬ ਵੀ ਜਦੋਂ ਆਪਾਂ ਮੁਕਾਬਲਾ ਕਰਦੇ ਤਵੀਆਂ ਮੁਕਾਬਲਾ ਵੀ ਕਿੰਨਾ ਕੁ ਵੇਟ ਮਿਨੀਮਮ ਜਿੱਦਾਂ ਟਰੈਕਟਰ ਲਈ ਚਾਹੀਦਾ ਹੀ ਚਾਹੀਦਾ? ਭਾਜੀ ਮੇਰੇ ਹਿਸਾਬ ਨਾਲ 40 ਕੁਇੰਟਲ ਤਾਂ ਮਿਨੀਮਮ ਚਾਹੀਦਾ ਚਾਹੀਦਾ। ਬਾਕੀ ਟਰੈਕ 'ਤੇ ਡਿਪੈਂਡ ਵੀ ਕਰਦਾ ਆ ਵੀ ਜੇ ਬਈ ਮਤਲਬ ਓਵਰਲੋਡ ਹੁੰਦਾ ਆ ਤਾਂ ਵੇਟ ਵਧਾਉਣਾ ਪਊਗਾ ਜੀ, ਵਧਾਉਣਾ ਪਊਗਾ। ਅਤੇ ਕੁਛ ਟਰੈਕਟਰਾਂ ਦੀ ਕੰਡੀਸ਼ਨ ਵੀ ਹੁੰਦੀ ਆ ਹਾਂਜੀ, ਵੀ ਜਿੱਦਾਂ ਹੁਣ ਜ਼ਿਆਦਾ ਵੇਟ ਵੀ ਟਰੈਕਟਰ ਨੂੰ ਤੰਗ ਕਰ ਦਿੰਦਾ, ਤੰਗ ਕਰਦਾ ਜੇ ਤੋਰਾ ਹੀ ਨਹੀਂ ਬਣਨਾ ਉਹਦਾ, ਸੀਜ ਕਰਨ ਦੇ ਵਿੱਚ ਵੀ ਉਹਦਾ ਮੈਟਰ ਕਰਦੀ ਉਹ ਚੀਜ਼, ਜ਼ਿਆਦਾ ਓਵਰ ਵੇਟ ਕਰਨਾ। ਸਹੀ ਗੱਲ ਆ, ਹਾਂਜੀ ਹਾਂਜੀ। ਅਤੇ ਜਿਹੜਾ ਟਰੈਕ ਦੇ ਹਿਸਾਬ ਅਨੁਕੂਲ ਰੱਖਣਾ ਚਾਹੀਦਾ। ਓਕੇ ਹਾਂਜੀ ਹਾਂਜੀ। ਅਤੇ ਬਾਕੀ ਹੁਣ ਇੱਕ ਵਾਰ ਮੈਨੂੰ ਦੱਸਿਓ ਵੀ ਆਪਾਂ ਮੇਲੇ ਕਿੰਨੇ ਲਾਏ ਸੀ ਅਤੇ ਨੰਬਰ ਕਿੰਨਿਆਂ 'ਚ ਪਾਇਆ? ਅਤੇ ਭਾਜੀ ਮੇਲੇ ਆਪਾਂ 14 ਤਾਂ ਲਾਏ ਹੈਗੇ ਜਿਹੜੇ ਜਿਹੜੇ ਹੁਣ ਚੱਲਦੇ 60 HP ਵਾਲੇ, ਜਿਹਨਾਂ ਦੇ ਵਿੱਚ ਓਪਨ ਵੇਟ ਆ, ਠੀਕ ਹੈ, ਅਤੇ ਓਪਨ ਪਾਣੀ ਆ, ਓਪਨ ਤੁਸੀਂ ਜੋ ਮਰਜ਼ੀ ਕਰ ਸਕਦੇ ਆ। ਟਰੈਕਟਰ ਦਾ ਇੰਜਨ ਓਰੀਜਨਲ ਹੋਣਾ ਚਾਹੀਦਾ, 3 ਸਿਲੰਡਰ ਹੋਣਾ ਚਾਹੀਦਾ, ਠੀਕ ਹੈ। ਉਹ ਅਸੀਂ 14 ਲਾਤੇ ਆ ਭਾਜੀ, 14 ਦੇ ਵਿੱਚੋਂ 14 ਹੀ ਵਿਨ ਕੀਤੇ ਆ। ਇੱਕ ਤੀਜਾ ਨੰਬਰ 3 ਆ ਜੀ, ਠੀਕ ਹੈ ਜੀ, ਦੂਜੇ ਨੰਬਰ ਵੀ 3 ਆ ਜੀ, ਠੀਕ ਹੈ, ਅਤੇ ਬਾਕੀ ਜਿਹੜੇ ਆ ਨੰਬਰ ਉਹ ਫਾਸਟ ਆ ਜੀ ਪਹਿਲੇ ਦੇ। ਹਾਂਜੀ, ਅਤੇ ਇਹ ਆ ਬਾਕੀ ਇੱਕ ਇਸ ਟਰੈਕਟਰ ਨੇ ਮੇਲਾ ਇੱਕ ਹੋਰ ਲਾਇਆ ਆ, ਉਹ ਸਿੰਪਲਾਂ ਦਾ ਲਾਇਆ ਆ, ਠੀਕ ਹੈ। ਇਹ ਪਾਤਰਾਂ ਦੇ ਵਿੱਚ ਲਾਇਆ ਸੀ ਸਿੰਪਲਾਂ ਦਾ, ਅਤੇ ਉਹਦੇ ਵਿੱਚ ਵੀ ਇਸ ਟਰੈਕਟਰ ਦਾ ਪਹਿਲਾ ਨੰਬਰ ਆ। ਮਤਲਬ ਵਾਹਿਗੁਰੂ ਦੀ ਇੰਨੀ ਕੁ ਮਿਹਰ ਆ ਕਿ ਖਾਲੀ ਨਹੀਂ ਮੁੜ ਕੇ ਆਈ ਕਦੇ ਚੀਜ਼, ਆਪਣਾ ਲੋਹਾ ਮਤਲਬ ਇੰਨਾ ਕੁ ਚੰਗਾ ਆ ਵੀ ਕਦੇ ਖਾਲੀ ਨਹੀਂ ਮੁੜ ਕੇ ਆਇਆ। ਹਾਂਜੀ, ਤੇ ਜਿਹੜਾ ਇਹ ਟਰੈਕਟਰ ਭਾਜੀ ਇਹ ਹੁਣ ਆਪਣਾ ਮਤਲਬ ਨਾ ਤਾਂ 4 ਸਿਲੰਡਰ ਹੀ ਜਗਾੜੂ ਚਾਹੁੰਦਾ ਆ, ਮਤਲਬ ਆਪਾਂ ਕਹਿ ਦਈਏ ਕਿ ਜਿਹਨੂੰ ਆਪਾਂ ਪਾਣੀ ਲਾ ਸਕਦੇ, ਇੰਟਰਕੂਲਰ ਵੱਡਾ ਲਾ ਸਕਦੇ ਹਾਂ ਜਾਂ ਮਾੜੀ ਮੋਟੀ ਮੋਡੀਫਿਕੇਸ਼ਨ ਹੋਰ ਕਰ ਸਕਦੇ ਹਾਂ, ਉਹਦੇ ਵਿੱਚ ਆਉਂਦਾ, ਉਹਦੇ ਵਿੱਚ ਆਉਂਦਾ ਜੀ, ਠੀਕ ਆ। ਅਤੇ ਇਹ ਟਰੈਕਟਰ ਆਪਣੇ ਚੋਂ ਕਿਹੜੇ ਭਰਾ ਦਾ ਆ ਇਹ ਵਾਲਾ ਜੀ? ਇਹ ਟਰੈਕਟਰ ਹੈਗਾ ਜੀ ਆ ਸੁੱਖਾ ਡਾਂਸੀ ਵਾਲਾ ਆਪਣੇ ਭਰਾ ਦਾ, ਡਾਂਸੀ ਵਾਲ ਪਿੰਡ ਆ ਸੁੱਖਾ, ਠੀਕ ਹੈ ਭਾਜੀ, ਠੀਕ ਆ। ਅਤੇ ਇਹ ਟਰੈਕਟਰ ਲਾ ਕੇ ਆਇਆ ਮੇਲੇ ਹੀ ਨੇ ਹੈ ਨਾ? ਹਾਂਜੀ, ਇਹ ਮੇਲੇ ਹਾਂਜੀ ਲਾ ਕੇ ਆਇਆ, ਇਹ 14 ਮੇਲੇ ਇਹ ਲਾ ਕੇ ਆਇਆ। ਹਾਂਜੀ, 15 ਮੇਲੇ 15, ਠੀਕ ਹੈ, 15 ਦੇ ਪੱਲਾਂ 15 ਲਾ ਕੇ ਆਇਆ, ਅਤੇ ਸਾਰਿਆਂ 'ਚ ਨੰਬਰ ਵੀ ਪਾ ਕੇ ਆਇਆ, ਸਾਰਿਆਂ 'ਚ ਨੰਬਰ ਪਾ ਕੇ ਆਇਆ, ਠੀਕ ਹੈ ਭਾਜੀ। ਅਤੇ ਇਹਦੇ ਵਿੱਚ ਆਪਾਂ ਜਿੱਦਾਂ ਕੀ ਚੇਂਜ ਕੀਤਾ ਆ ਉਹ ਮਾੜਾ ਜਿਹਾ ਦੱਸ ਦਿਓ। ਅੱਛਾ ਜੀ ਭਾਜੀ, ਇਹਦੇ ਵਿੱਚ ਭਾਜੀ ਜਿੱਦਾਂ ਨਾ ਆਪਾਂ ਤਾਂ ਪਹਿਲੀ ਗੱਲ ਆ ਵੀ ਵੇਟ ਦਾ, ਵੇਟ ਐਕੋਰੇਸੀ 'ਚ ਰੱਖਿਆ ਆ ਸਾਰਾ ਵੇਟ, ਠੀਕ ਹੈ, ਜਿੰਨਾ ਵੀ ਵੇਟ ਹੈਗਾ ਇਹਦਾ ਕੋਈ ਤੁਸੀਂ ਵੀ ਦੇਖ ਸਕਦੇ। ਚਲੋ ਹੁਣ ਖੋਲ੍ਹ ਦਿੱਤਾ ਆ ਵੇਟ, ਅਤੇ ਹੁਣ ਚਲੋ ਸੀਜ਼ਨ ਆਫ ਹੀ ਆ ਇੱਕ ਤਰ੍ਹਾਂ ਦਾ ਮੇਲਿਆਂ ਦਾ, ਅਤੇ ਇਹ ਵੇਟ ਬੈਲੈਂਸ ਕਰਕੇ ਸਾਰਾ ਟਰੈਕਟਰ ਦਾ ਬੰਨਿਆ ਆ, ਠੀਕ ਹੈ। ਹਾਂਜੀ, ਬਾਕੀ ਇਹਦੇ ਵਿੱਚ ਜਿੱਦਾਂ ਜੋ ਇੰਜਨ 'ਚ ਕਰਦੇ ਹਾਂ ਕਈ ਵੇਲੇ ਕਈ ਚੀਜ਼ਾਂ ਨਹੀਂ ਦੱਸ ਹਰੇਕ ਬੰਦੇ ਦਾ ਆਪਣਾ ਆਪਣਾ ਹਿਸਾਬ ਹੁੰਦਾ, ਮਤਲਬ ਆਈਡੀਆ ਦੇ ਦਿਓ ਵੀ ਆਪਾਂ ਇਹਦੇ ਵਿੱਚ ਕੀ ਜਿੱਦਾਂ ਡਿਫਰੈਂਟ ਕੀਤਾ। ਜਿੱਦਾਂ ਭਾਜੀ ਇਹਦੇ ਵਿੱਚ ਤਾਂ ਇੱਕ ਟਰਬੋ ਲੱਗੀ ਹੋ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਸਾਨੂੰ 0.61 ਹੈ ਜਿਹਨੂੰ 61 ਨੰਬਰ ਕਹਿ ਦਿੰਦੇ ਆਪਾਂ, ਗੈਰਟ ਦੀ GT 2S ਨੰਬਰ ਆ ਇਹਦਾ, ਠੀਕ ਹੈ ਭਾਜੀ। ਤੇ ਇਹ ਭਾਰਤ ਬੈਂਸ ਗੱਡੀ ਨੂੰ ਆਉਂਦੀ 16-17 ਨੂੰ, ਜੇ ਕਿਸੇ ਨੇ ਲਾਣੀ ਹੋਵੇ ਸੌਖਾ ਹਿਸਾਬ, ਠੀਕ ਹੈ। ਇਹ ਆ ਇਹਦੇ ਥੱਲੇ ਜਿਹੜਾ ਇਹ, ਕਈ ਭਰਾ ਪੁੱਛਦੇ ਆ ਯਾਰ ਤੁਸੀਂ ਆਹ ਥੱਲੇ ਕੀ ਲਾਇਆ? ਹਾਂਜੀ, ਇਹ ਪਾਣੀ ਇਹਦੇ ਥੱਲੇ ਚੱਲਦਾ ਭਾਜੀ, ਠੀਕ ਹੈ। ਹਾਂਜੀ, ਪਾਣੀ ਥੱਲੇ ਚੱਲਦਾ ਜਿਹੜੀ ਹੀਟ ਇਹਨੂੰ ਘੱਟ ਦੇਵੇ, ਓਕੇ। ਤੇ ਦੂਜੀ ਗੱਲ ਇਹਨੂੰ ਇੰਟਰਕੂਲਰ ਲਾਇਆ, ਠੀਕ ਹੈ। ਇੰਟਰਕੂਲਰ ਦਾ ਮਤਲਬ ਤਾਂ ਸਾਰਿਆਂ ਨੂੰ ਪਤਾ ਹੈ ਵੀ ਹਵਾ ਠੰਡੀ ਕਰਕੇ ਭੇਜਣੀ, ਹਾਂਜੀ। ਉਹ ਆ ਜੀ, ਇਹਦੇ ਵਿੱਚ ਪੰਪ ਜ਼ਿਆਦਾ ਮੋਡੀਫਾਈ ਕੀਤਾ, ਮਤਲਬ ਆਪਾਂ ਇੱਕ ਮੋਡੀਫਾਈ ਕਹਿ ਦਈਏ, ਇੱਕ ਨੈਕਸਟ ਲੈਵਲ ਵਾਈਫਾਈ ਮੋਡੀਫਾਈ, ਹਾਂ ਨੈਕਸਟ ਲੈਵਲ ਆ ਇਹ ਮਤਲਬ, ਤੇ ਉਹ ਕੀਤਾ ਆ। ਬਾਕੀ ਇਹਦੇ ਉੱਤੇ ਸਮਾਨ ਸਮੂਨ ਲਾਤਾ ਆ, ਵਾਟਰ ਲਾਈਨ ਸੀਗੀ ਇਹਦੀ ਸਾਰੀ ਲਾਤੀ ਸੀਗੀ, ਓਕੇ, ਮਤਲਬ ਪਾਣੀ ਵਾਲਾ ਜਗਾੜ ਲਾਤਾ, ਤੇ ਨਾਲੇ ਹੁਣ ਇਹ ਰੀਬਿਲਟ ਦੁਬਾਰਾ ਕੀਤਾ ਆ, ਠੀਕ ਹੈ ਭਾਜੀ। ਹਾਂਜੀ, ਤੇ ਇਹਦੇ ਵਿੱਚ ਕੋਈ ਹੁਣ ਤੱਕ ਕੋਈ ਵੱਡੀ ਪ੍ਰੋਬਲਮ ਆਈ ਹੋਵੇ ਕਿ ਵਧੀਆ ਚੱਲਦਾ ਹੋਇਆ ਇਹ? ਵੈਸੇ ਤਾਂ ਭਾਜੀ ਉੱਦਾਂ ਚਲੋ ਆਪਾਂ ਗੱਲ ਕਰਦੇ ਹਾਂ, ਚਲੋ ਸਾਨੂੰ ਤਾਂ ਇਸ 'ਤੇ ਮਾਣ ਆ ਹੈ ਨਾ, ਪਰ ਇਹ ਲੋਹਾ ਜਿੱਦਾਂ ਕਹਿੰਦੇ ਹੁੰਦੇ ਵੀ ਬਹੁਤ ਵਫ਼ਾਦਾਰ ਆ ਹੈ ਨਾ, ਅਤੇ ਇਹਨੇ ਤਕਰੀਬਨ 15 ਤਾਂ ਮੇਲੇ ਲਾ ਤੇ ਆ, ਠੀਕ ਹੈ। ਅਤੇ ਹੁਣ ਲੋਕਾਂ ਨੇ ਕਈਆਂ ਨੇ ਹੱਸਣਾ ਵੀ ਕੀ ਕੁਛ ਕਰਦੇ ਰਹਿੰਦੇ ਆ,
ਭਾਅ ਜੀ ਤਕਰੀਬਨ ਇਹ 60 ਮੇਲੇ ਲਾ ਗਿਆ ਆ। ਠੀਕ ਹੈ, ਇਹ 60 ਮੇਲੇ ਇਦਾਂ ਲਾ ਗਿਆ ਆ, ਇੱਥੇ ਇਹਦਾ ਜਿਹੜਾ ਵੀ ਇੱਕ ਇੱਕ ਨਾਟ ਵੀ ਲੱਗਾ ਆ ਨਾ, ਉਹ ਵੀ ਬੈਲੈਂਸ ਕਰਕੇ ਲੱਗਾ ਆ। ਜੇ ਆਪਾਂ ਕਹਿ ਦਈਏ ਨਾ ਬੇਟਾਂ ਦੇ ਮੂਹਰੇ ਦੋ ਦੋ ਨਾਟ ਵੀ ਪਾਏ, ਉਹ ਵੀ ਬੈਲੈਂਸ ਕਰਕੇ ਲੱਗੇ, ਬਿਨਾਂ ਬੈਲੈਂਸ ਤੋਂ ਨਹੀਂ ਪਏ। ਪਹਿਲਾਂ ਅਸੀਂ ਇਹਨੂੰ ਹੰਢਾਇਆ ਆ, ਠੀਕ ਹੈ, ਵੀ ਹੰਢਦਾ ਹੈ, ਇਹ ਹੰਢਾ ਕੇ ਤਾਂ ਮੇਲਿਆਂ 'ਚ ਉਤਾਰਿਆ ਸੀਗਾ। ਠੀਕ ਹੈ, ਜਿੱਥੇ ਪਹਿਲਾ ਮੇਲਾ ਸੀਗਾ ਉੱਥੇ ਇਹਦਾ ਪਹਿਲਾ ਸੀਗਾ ਸਿੰਪਲਾਂ ਦੇ ਵਿੱਚ, ਅਤੇ ਜਿੱਥੇ ਜਗਾੜੂ ਸੀਗਾ ਉੱਥੇ ਤਿੰਨ ਸਿਲੰਡਰ ਜਿੱਦਾਂ ਆਪਾਂ ਕਹਿ ਦਿੰਦੇ ਹਾਂ 60 HP ਵਾਲਾ, ਹਾਂਜੀ, ਉਹਦੇ ਵਿੱਚ ਇਹਨੇ ਪਹਿਲਾ ਮੇਲਾ ਲਾਇਆ ਸੀਗਾ, ਅਤੇ ਉੱਥੇ ਇਹਦੀ 30 ਪੋਜੀਸ਼ਨ ਸੀਗੀ, ਅਤੇ ਇਹ ਪਹਿਲੇ ਨੰਬਰ ਦੇ ਟਰੈਕਟਰ ਤੋਂ 3 ਸਕਿੰਟ ਪਿੱਛੇ ਸੀਗਾ। ਪਰ ਗੱਲ ਇਹ ਸੀਗੀ ਵੀ ਇਹਦਾ ਇਹ ਉਸ ਮੇਲੇ 'ਤੇ 2 ਪਲੰਜਰਾਂ 'ਤੇ ਇਹਨੇ ਉਹ ਕੰਪਲੀਟ ਕੀਤਾ, ਦੂਜੇ ਗੇੜੇ ਦਾ ਅੱਧਾ ਹਾਫ, ਠੀਕ ਹੈ, ਇਸ ਟਰੈਕਟਰ ਨੇ ਕੀਤਾ, ਨਹੀਂ ਤਾਂ ਪਹਿਲੇ ਮੇਲੇ ਤੋਂ ਹੀ ਸਟਾਰਟਿੰਗ ਸੀਗੀ। ਅੱਛਾ, ਮਤਲਬ ਵੀ ਇੱਕ ਪਲੰਜਰ ਖਰਾਬ ਹੋ ਗਿਆ ਸੀ? ਹਾਂਜੀ, ਖਰਾਬ ਹੋ ਗਿਆ ਸੀਗਾ। ਠੀਕ ਹੈ, ਤਾਂ 2 ਪਲੰਜਰਾਂ 'ਤੇ ਪੂਰਾ ਕਰ ਗਿਆ, 2 ਪਲੰਜਰਾਂ 'ਤੇ ਗੇੜਾ ਪੂਰਾ ਕਰ ਗਿਆ। ਪਰਮਾਤਮਾ ਦੀ ਦਇਆ ਆ ਬਈ, ਇਹ ਜਦੋਂ ਵੀ ਜਾਂਦਾ ਆ ਚੱਲਣ ਦੀ ਆ ਬਈ, 2 ਰਾਊਂਡ ਕੱਢ ਜਾਵੇ, ਹਾਂ, ਨੰਬਰ ਦਾ ਸਾਨੂੰ ਪਤਾ ਹੁੰਦਾ ਵੀ ਕਿਹੜਾ ਆ, ਕਿਹੜਾ ਆ। ਹਾਂਜੀ, ਸਹੀ ਗੱਲ ਆ, ਉਹ ਵੀ ਪਰਮਾਤਮਾ। ਮੈਂ ਇੱਕ ਚੀਜ਼ ਭਰਾ ਦੱਸ ਦਿੰਦਾ ਵੀ, ਬਹੁਤ ਭਰਾ ਵਿੱਚ ਇੱਦਾਂ ਦੇ ਵੀ ਆਉਣੇ ਜਿਨ੍ਹਾਂ ਨੇ ਨੈਗੇਟਿਵ ਕਮੈਂਟ ਕਰਨੇ, ਜਿਨ੍ਹਾਂ ਨੇ ਪੋਜ਼ਿਟਿਵ ਕਰਨੇ ਉਹਨਾਂ ਦਾ ਵੀ ਧੰਨਵਾਦ, ਹੈ ਨਾ। ਪਰ ਇਹ ਚੀਜ਼ਾਂ ਕਰਨ ਲਈ, ਮੇਲੇ ਕਰਨ ਲਈ ਜਿਗਰਾ ਚਾਹੀਦਾ, ਹਾਂਜੀ, ਮਗਰ ਸਪੋਰਟ ਚਾਹੀਦੀ, ਠੀਕ ਨਹੀਂ, ਕਿਉਂਕਿ ਜਦੋਂ ਆਪਾਂ ਘਰੋਂ ਚੀਜ਼ ਲੈ ਕੇ ਜਾਂਦੇ, ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸ਼ਾਮਾਂ ਨੂੰ ਚੀਜ਼ ਕਿੱਦਾਂ ਦੀ ਵਾਪਸ ਆਉਣੀ, ਜਿਹੜੀ ਸਿੱਧੀ ਜੀ ਗੱਲ ਆ, ਹੈ ਨਾ ਭਾਜੀ। ਆਪਾਂ ਨੂੰ ਇਹ ਨਹੀਂ ਪਤਾ ਕਿ ਸਾਲਾ ਇੰਜਣ ਦਾ ਕੋਈ ਨੁਕਸਾਨ ਹੋ ਜਾਣਾ ਜਾਂ ਕੋਈ ਟਰਬੋ ਦਾ ਨੁਕਸਾਨ ਹੋ ਜਾਣਾ, ਹੈ ਨਾ, ਉੱਥੇ ਗਈ ਚੀਜ਼ ਦਾ ਕੋਈ ਪਤਾ ਨਹੀਂ ਹੁੰਦਾ, ਹੈ ਨਾ, ਵੀ ਬੜੇ ਜਿਗਰੇ ਦੇ ਨਾਲ ਹਰੇਕ ਬੰਦੇ, ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਇੱਕ ਜਾਣੇ ਨੂੰ, ਸਾਰੇ ਹੀ ਭਰਾ ਮਿਹਨਤ ਕਰਦੇ ਆਪੋ ਆਪਣੀ, ਠੀਕ ਨਹੀਂ, ਪਰ ਕਿਸੇ ਨੂੰ ਵੀ ਮਤਲਬ ਇੱਦਾਂ ਹੁੰਦਾ ਆ ਵੀ ਆ ਸਾਡੀ ਚੀਜ਼ ਸੁੱਖ ਸਵੇਲੀ ਗੇੜੇ ਲਾ ਕੇ ਚੱਲ ਜਾਵੇ, ਨੰਬਰ ਦਾ ਨਹੀਂ ਇੱਦਾਂ ਦਾ ਕੋਈ ਚੱਕਰ ਹੁੰਦਾ, ਵੀ ਬਸ ਇਹ ਹੁੰਦਾ ਵੀ ਸੁੱਖ ਸਵੇਲੀ ਗੇੜੇ ਪੂਰੇ ਕਰਕੇ ਜਾਵੇ ਚੀਜ਼ ਸਾਡੀ, ਵੀ ਇਹ ਮਤਲਬ ਚਲੋ ਵਾਹਿਗੁਰੂ ਇਹਨਾਂ 'ਤੇ ਮਿਹਰ ਵੀ ਕਰੇ, ਜਿੰਨੇ ਵੀ ਭਰਾ ਆਪਣੇ ਸਾਰੇ ਤਵੀਆਂ ਮੁਕਾਬਲੇ ਕਰਦੇ, ਟੋਜਨ ਮੁਕਾਬਲੇ ਕਰਦੇ ਆ, ਹੈ ਨਾ, ਸੋ ਇੱਦਾਂ ਹੀ ਆਪਣਾ ਰੌਣਕ ਮੇਲਾ ਵੀ ਹੁੰਦਾ ਰਹੇ, ਠੀਕ ਨਹੀਂ, ਨਾਲੇ ਕੁਛ ਨਾ ਕੁਛ ਨਵੀਂ ਆਉਣ ਵਾਲੀ ਜਨਰੇਸ਼ਨ ਨੂੰ ਵੀ ਭਾਈ ਸਿੱਖਣ ਨੂੰ ਮਿਲਦਾ। ਜਦੋਂ ਹੁਣ ਆਪਾਂ ਇੱਕ ਬੰਦੇ ਨੂੰ ਦੇਖਦੇ ਹਾਂ, ਆਪਾਂ ਉਹਦੇ ਵੱਲ ਦੇਖ ਦੇਖ ਕੇ ਉਹ ਤੋਂ ਕੁਛ ਨਵਾਂ ਸਿੱਖਾਂਗੇ, ਆਪਾਂ ਉਹ ਤੋਂ ਵਧਣ ਦੀ ਕੋਸ਼ਿਸ਼ ਕਰਾਂਗੇ ਹਮੇਸ਼ਾ, ਮਤਲਬ, ਹੈ ਨਾ, ਕਿਉਂਕਿ ਜਦੋਂ ਹੁਣ ਤੁਸੀਂ ਆ, ਜੇ ਤੁਹਾਨੂੰ ਕੋਈ ਦੇਖ ਦੇਖ ਕੇ ਤੁਹਾਨੂੰ ਕੋਈ ਫੋਲੋ ਕਰੇ, ਹਾਂਜੀ, ਠੀਕ ਨਹੀਂ, ਉਹ ਕੋਸ਼ਿਸ਼ ਕਰੂਗਾ ਕਿ ਮੈਂ ਤੁਹਾਡੇ ਤੋਂ ਉੱਪਰ ਜਾਵਾਂ, ਹਾਂਜੀ, ਹੈ ਨਾ, ਆਉਣ ਵਾਲੀ ਜਨਰੇਸ਼ਨ ਸਾਰੀ ਇਹੀ ਕਰਦੀ ਵੀ ਇੱਕ ਦੂਜੇ ਦੇ ਉੱਤੇ ਜਾਣਾ ਵੀ ਚੰਗੀ ਗੱਲ ਹੀ ਆ, ਮਤਲਬ ਮੇਰੇ ਹਿਸਾਬ ਦੇ ਨਾਲ ਤਾਂ, ਹੈ ਨਾ, ਅਤੇ ਬਾਕੀ ਜਿਹੜਾ ਇੱਧਰਲਾ ਟਰੈਕਟਰ ਭਾਅ ਜੀ, ਇਹਦੇ ਬਾਰੇ ਵੀ ਦੱਸਿਓ ਥੋੜ੍ਹਾ ਜਿਹਾ। ਇਹ ਭਾਅ ਜੀ ਇਹ ਵੀ ਵੈਸੇ 52 ਆ, ਓਕੇ, ਇੱਧਰ ਅੱਗਾ ਕਰਨ ਭਾਅ ਜੀ ਆ, ਬਕਾ ਤੋਂ, ਹਾਂਜੀ, ਇਹਨਾਂ ਦਾ ਟਰੈਕਟਰ ਆ ਜੀ, ਜਿਹੜਾ ਪਹਿਲਾਂ ਜਦੋਂ ਸਟਾਰਟਿੰਗ ਹੋਈ ਆ, ਜੇ ਤੁਸੀਂ ਕਹਿ ਦਿਓ ਵੀ ਆਪਣਾ ਗਰੁੱਪ ਅਮੈਰੀਕਨ ਮਸ਼ੀਨ ਹੈ ਜੀ, ਠੀਕ ਹੈ ਭਾਜੀ, ਅਤੇ ਅਮੈਰੀਕਨ ਮਸ਼ੀਨ ਦਾ ਪਹਿਲਾ ਟਰੈਕਟਰ ਇਹ ਪਹਿਲਾਂ ਚੱਲਿਆ ਸੀ ਸੂਰਜਲਾ ਕੋਟਵਾਲ, ਠੀਕ ਹੈ, ਹਾਂਜੀ, ਅਤੇ ਉੱਥੇ ਟਰੈਕਟਰ ਦਾ ਇਹਦਾ ਟਾਈਮ ਸੀਗਾ 2:53 ਸੀਗਾ ਜੀ ਇਹਦਾ ਟਾਈਮ, ਠੀਕ ਹੈ ਭਾਜੀ, 2:53 ਇਹਦਾ ਉੱਥੇ ਕਿਸੇ ਤੋਂ ਟੁੱਟਿਆ ਨਹੀਂ ਸੀਗਾ, ਚਲੋ ਆਪਾਂ ਕਹਿੰਦੇ ਨਹੀਂ, ਕਮੇਟੀ ਨੇ ਚਲੋ ਟਰੈਕਟਰ ਕੱਟ ਦਿੱਤਾ ਸੀਗਾ, ਕਹਿੰਦੇ ਲੈਨ ਨੂੰ ਟੱਚ ਹੋ ਗਿਆ ਆ, ਅੱਛਾ ਜੀ, ਅਤੇ ਕੱਟ ਦਿੱਤਾ ਸੀ, ਚਲੋ ਉਹਨਾਂ ਦੀਆਂ ਵੀ ਜਿੱਦਾਂ ਉਹਨਾਂ ਨੂੰ ਚੰਗਾ ਲੱਗਾ, ਹੈ ਨਾ, ਅਤੇ ਉੱਦਾਂ ਕਰ ਦਿੱਤਾ ਜੀ। ਇਹ ਆਪਣਾ ਪਹਿਲਾ ਟਰੈਕਟਰ ਆ ਜੀ, ਠੀਕ ਹੈ, ਗਗਨ ਦਾ ਮੁੰਡੇ ਦਾ, ਓਕੇ, ਅਤੇ ਇਹ ਪਹਿਲੇ ਮੇਲੇ ਨੂੰ ਗਿਆ ਸੀ, ਅਤੇ ਪਹਿਲੇ ਮੇਲੇ ਨੂੰ ਇਹਦਾ ਟਾਈਮ ਨਹੀਂ ਟੁੱਟਿਆ, ਓਕੇ, ਦੂਜੇ ਮੇਲੇ ਨੂੰ 2 ਹੀ ਟਰੈਕਟਰ ਗਏ ਸੀਗੇ ਸਿੰਪਲਾਂ 'ਚ, ਅਤੇ 2 ਹੀ ਟਰੈਕਟਰ ਇੱਕ ਤਰ੍ਹਾਂ ਦੇ ਬੈਨ ਆ, ਓਕੇ, ਸਿੰਪਲਾਂ 'ਚ ਬੈਨ ਆ, ਇਹਨਾਂ ਨੂੰ ਕਹਿਤਾ ਸੀਗਾ ਬਈ ਇਹਨਾਂ 'ਤੇ ਇੱਕ ਰੰਗ ਬੱਝਾ ਆ, ਅਤੇ ਇੱਕ ਇਹ ਲੱਦ ਕੇ ਲਿਆਉਂਦੇ ਆ, ਚਲੋ ਰੂਲ ਹੋਊਗਾ ਆਪੋ ਆਪਣੇ, ਪਰ ਮੈਂ ਇੱਦਾਂ ਦੇ ਸੁਣੇ ਨਹੀਂ ਸੀਗੇ। ਜੇ ਹੁਣ ਤੁਸੀਂ ਵੀ ਭਾਅ ਜੀ ਸਮਝਦਾਰ ਆ, ਰੰਗ 200 ਰੁਪਏ ਦਾ ਆਉਂਦਾ, ਜੇ 200 ਰੁਪਏ ਦਾ ਰੰਗ ਮਾਰ ਕੇ ਚੱਲਦਾ ਹੋਵੇ ਟਰੈਕਟਰ, ਤਾਂ ਲੋਕੀ ਤਾਂ ਇੱਥੇ ਢੋਲਾਂ ਦੇ ਢੋਲ ਲਿਆਣ। ਸਹੀ ਗੱਲ ਹੈ ਭਾਅ ਜੀ, ਹਾਂਜੀ, ਅਤੇ ਇਹ ਚੀਜ਼ ਕਿੱਦਾਂ ਹੋਇਆ ਸੀ, ਮੇਲੇ 'ਚ ਹੋਇਆ ਭਾਅ ਜੀ, ਕੀ ਚੱਕਰ ਹੋਇਆ ਜੀ ਇਹਦਾ? ਭਾਅ ਜੀ ਜਿੱਦਾਂ ਹੁਣ ਤੁਹਾਨੂੰ ਮੈਂ ਦੱਸਿਆ ਵੀ, ਜਿੱਦਾਂ ਹੁਣ ਸਾਡਾ ਕੋਈ ਵੀ ਟਰੈਕਟਰ ਆ, ਉਹ ਪਹਿਲਾਂ ਇੱਥੇ ਹੰਢਦਾ ਆ, ਹਾਂਜੀ, ਪਹਿਲਾਂ ਹੰਢਾਉਂਦੇ ਹਾਂ ਉਹਨੂੰ ਵੀ ਉਹ ਚੱਲਦਾ ਕਿ ਨਹੀਂ ਚੱਲਦਾ, ਠੀਕ ਹੈ। ਜਦੋਂ ਅਸੀਂ ਇਹਨੂੰ ਚੈੱਕ ਕਰਦੇ ਸੀਗੇ, ਇਹਦਾ ਪਹਿਲਾ ਪਿਸਟਨ ਸੀਜ ਹੋ ਗਿਆ, ਓਕੇ, ਚਲੋ ਟਾਈਮ ਨਹੀਂ ਸੀਗਾ ਸਾਡੇ ਕੋਲ, ਜਿਹੜਾ ਪਹਿਲਾ ਮੇਲਾ ਇਸ ਟਰੈਕਟਰ ਨੇ ਲਾਇਆ ਸੀ ਨਾ, ਜਿਹਦਾ ਟਾਈਮ ਨਹੀਂ ਟੁੱਟਿਆ, ਉਹ ਸੀਜ ਪਿਸਟਨ 'ਤੇ ਲਾਇਆ ਸੀਗਾ, ਠੀਕ ਹੈ, ਹਾਂਜੀ, ਚਲੋ ਲੋਕਾਂ ਨੇ ਕਹਿਣਾ ਇੱਦਾਂ ਕਿੱਦਾਂ ਹੋ ਗਈ, ਉਹ ਤਾਂ ਸਾਨੂੰ ਪਤਾ, ਜਾਂ ਸਾਡੇ ਜਿਹੜੇ ਟਰੈਕਟਰਾਂ ਵਾਲਾ ਮੁੰਡਾ ਸੀ ਉਹਨੂੰ ਪਤਾ, ਜਾਂ ਸਾਡੇ ਗਰੁੱਪ ਜਿਹੜੇ 5 ਜਾਣੇ 6 ਜਾਣੇ ਜਦੋਂ ਪਹਿਲਾਂ ਤੁਰੇ ਸੀਗੇ ਉਹਨਾਂ ਨੂੰ ਪਤਾ, ਚਲੋ ਆਪਾਂ ਕਿਸੇ ਨੂੰ ਸਫਾਈ ਨਹੀਂ ਦਿੰਦੇ ਵੀ ਐਂ ਹੋ ਗਈ ਉਹ ਹੋ ਗਈ, ਪਰ ਇਹ ਟਰੈਕਟਰ ਦਾ ਪਹਿਲਾ ਪਿਸਟਨ ਸੀਜ ਸੀਗਾ, ਠੀਕ ਹੈ। ਇਹ ਹੁਣ ਜਾ ਕੇ ਦੇਖੋ ਕਿੰਨਾ ਚਿਰ ਹੋ ਗਿਆ, ਟਰੈਕਟਰ ਦਾ ਚਲੋ ਕੰਮ ਨਹੀਂ ਸੀਗਾ ਬਾਹਲਾ, ਟਰੈਕਟਰ ਖੜਾ ਹੀ ਸੀ, ਹੁਣ ਓਵਰਹਾਲ ਕਰਨਾ, ਆਹ ਵਾਲਾ ਜਿਹੜਾ ਇਹਦਾ ਪਹਿਲਾ ਪਿਸਟਨ ਆ ਉਹ ਇਹਦੇ ਹਾਂਜੀ ਸੈਡਾਂ ਤੇ, ਹਾਂਜੀ ਆਹ ਪਿਸਟਨ ਸੀਜ ਆ ਜੀ, ਹਾਂ ਦੇ ਆ ਚੀਜ਼ਾਂ, ਹਾਂਜੀ, ਠੀਕ ਹੈ, ਚਾਰੇ ਪਾਸੋਂ, ਹਾਂ।
ट्रैक्टर ओ सीगा मित्रों भी जिहड़ा नवां कढ़ा के 27 घंटे चलिया 27 घंटे हां जी भाजी 27 घंटियां बाद मतलब ये सीधा तवियां मुकाबले हां जी पहला तवियां मुकाबले ते गया ठीक है ते 27 घंटियां तो पहला भी भाई उन्होंने टेस्टिंग की थी इहदी हां जी हैना मतलब के भी किन्ने लाख ज आपां नूं ये निकलिया किन्ने लाख दा जी भाजी दसो भी रही मतलब दे लो 8 लाख रुपया हाथ ते रख के ले जाण वाली गल ही हुई है हां जी हां जी भाजी सो भी क्योंकि ये चीजां दी बाद विच मेरे हिसाब नाल तां नहीं तवियां मुकाबले वाले ट्रैक्टर नूं गारंटी गारंटी कोई नहीं मिलदी होनी है ना भाजी ਮੇਰੀ ਚੀਜ਼ ਕਿੱਦਾਂ ਚੱਲੀ ਤੇ ਕਿੱਦਾਂ ਸਹੀ ਗੱਲ ਕਹਿੰਦੀ ਭਾਜੀ ਤੇ ਬਾਕੀ ਹੁਣ ਇਹ ਓਵਰਆਲ ਹੋਣਾ ਸਾਰਾ ਤੇ ਹੁਣ ਦੁਬਾਰਾ ਫਿੱਟ ਹੋਊਗਾ ਫਿਰ ਜਦੋਂ ਲੱਗੂਗਾ ਕਿਤੇ ਫਿਰ ਆਪਾਂ ਜ਼ਰੂਰ ਮੇਲੇ ਤੇ ਪਹੁੰਚਾਂਗੇ ਭਰਾ ਨਾਲ ਕੰਟੈਕਟ ਰੱਖਾਂਗੇ ਜਦੋਂ ਕਿਤੇ ਆ ਆਇਆ ਜਾਂ ਉਹ ਆਇਆ ਕਿਤੇ ਵੀ ਆਇਆ ਫਿਰ ਆਪਾਂ ਉੱਥੇ ਜ਼ਰੂਰ ਪਹੁੰਚਾਂਗੇ ਇਹ ਸੈਂਪਲਾਂ ਲਈ ਰੈਡੀ ਹੋਊਗਾ ਜੀ ਠੀਕ ਹੈ ਹੁਣ ਇਹ ਸੈਂਪਲਾਂ ਤੇ ਲਾਇਆ ਕਰਨਾ ਠੀਕ ਹਾਂਜੀ ਸੈਂਪਲ ਇਹ 50 'ਚ ਹੀ ਲੱਗਣਾ ਨਾ ਮੈਨੂੰ ਲੱਗਦਾ ਹਾਂਜੀ ਇਹ 50 50 HP ਆ ਪਰ ਇਹ 55 'ਚ ਛੱਡ ਦਿਆਂਗੇ 55 60 HP ਜਿਹੜਾ ਸੈਂਪਲ ਆ ਠੀਕ ਹੈ ਭਾਜੀ ਤੇ ਬਾਕੀ ਭਾਜੀ ਮੈਂ ਇਹ ਪੁੱਛਣਾ ਚਾਹਣਾ ਵੀ ਜਿੱਦਾਂ ਹੁਣ ਤੇ ਇੰਜਣਾ ਦਾ ਕੰਮ ਆਪ ਕਰਦੇ ਆਂ ਘਰੇ ਹਾਂਜੀ ਹਾਂਜੀ ਭਾਜੀ ਵੀ ਇਹ ਆਪਾਂ ਵੀ ਸਿੱਖਿਆ ਸੁਖਿਆ ਸੀ ਕਿਤੇ ਉਹ ਜਾਂ ਮਤਲਬ ਵੀ ਕੀ ਹਿਸਾਬ ਕਿਤਾਬ ਵੀ ਆਪ ਉਦਾਂ ਹੀ ਲੱਗੇ ਰਹਿੰਦੇ ਵੀ ਦੇਖੋ ਭਾਜੀ ਸਿੱਖਿਆ ਤਾਂ ਕਿਸੇ ਕੋਲੋਂ ਨਹੀਂ ਓਕੇ ਤੇ ਸਾਡੇ ਅਸੀਂ ਪਿਆਰ ਨਾਲ ਬਾਬਾ ਜੀ ਕਹਿੰਦੇ ਉਹਦਾ ਦਲਜੀਤ ਸਿੰਘ ਨਾਂ ਆ ਕਾਮੇ ਕਰੀਹੇ ਤੋਂ ਆ ਜੀ ਠੀਕ ਹੈ ਭਾਜੀ ਉਹ ਭਾਜੀ ਹੁਣੇ ਜੌਂਡੀ ਏਜੰਸੀ 'ਚ ਕੰਮ ਕਰਦੇ ਸੀਗੇ ਹੁਣ ਇਟਲੀ 'ਚ ਲੱਗੇ ਉਹ ਆ ਠੀਕ ਹੈ ਤੇ ਉਹਨਾਂ ਨੇ ਭਾਜੀ ਸਾਡੇ 'ਤੇ ਕਦੇ ਲਕੋ ਨਹੀਂ ਰੱਖਿਆ ਓਕੇ ਉਹ ਦਿਨੇ ਫੋਨ ਕਰ ਲਈਏ ਰਾਤ ਨੂੰ ਫੋਨ ਕਰ ਲਈਏ ਜਦੋਂ ਵੀ ਕੋਈ ਪ੍ਰੋਬਲਮ ਪੈਂਦੀ ਆ ਵੈਸੇ ਤਾਂ ਉਹਨਾਂ ਦਾ ਹੀ ਫੋਨ ਆ ਜਾਂਦਾ ਵੈਸੇ ਆਪ ਜਦੋਂ ਦਿੱਕਤ ਹੁੰਦੀ ਆ ਉਦੋਂ ਆਪ ਵੀ ਕਰ ਲਈਦਾ ਰਾਜੀ ਖੁਸ਼ੀ ਨੂੰ ਤਾਂ ਕਰੀਦਾ ਕਰੀਦਾ ਤੇ ਉਹਨਾਂ ਨੇ ਕੀਤਾ ਬਾਕੀ ਭਾਜੀ ਸੁਨਾਮ ਤੋਂ ਡੀਜ਼ਲ ਸਰਵਿਸ ਆ ਪਟਿਆਲਾ ਡੀਜ਼ਲ ਸਰਵਿਸ ਜੱਸੀ ਭਾਜੀ ਆ ਠੀਕ ਹੈ ਉਹ ਪੰਪ ਭਾਜੀ ਸਾਡੇ ਜਿੱਦਾਂ ਉਹ ਕਰਦੇ ਆ ਹਾਂਜੀ ਉਹਨਾਂ ਦਾ ਆ ਬਾਕੀ ਜਿੱਦਾਂ ਹੁਣ ਇਹ ਤਾਂ ਸਾਡੇ ਪਾਇਲਟ ਸਾਹਿਬ ਆ ਜੀ ਜਿੱਦਾਂ ਹੁਣ ਇਕੱਲੇ ਇਕੱਲੇ ਬੰਦੇ ਦਾ ਸਾਡਾ ਇਕੱਲਾ ਇਕੱਲਾ ਗਾਉਣੇ ਆ ਉਹ ਸਾਡਾ ਕਰਨੀ ਭਾਜੀ ਆ ਉਹ ਸਾਡਾ ਟਰੈਕਟਰ ਨੂੰ ਅੱਧੀ ਰਾਤ ਨੂੰ ਵੀ ਫੜਾ ਦੋ ਬਾਕੀ ਸੌ ਜਾਣ ਕੋਈ ਟੈਂਸ਼ਨ ਡਰਾਈਵਰ ਜਿੱਥੇ ਮਰਜ਼ੀ ਜਾਣਾ ਹੋਵੇ ਹਾਂਜੀ ਜਿੱਥੇ ਮਰਜ਼ੀ ਜਾਣਾ ਹੋਵੇ ਵੀ ਅੱਜ ਵਿੱਚ ਹੈ ਹਨੇਰੀ ਹੋਵੇ ਜੋ ਮਰਜ਼ੀ ਇਹ ਚਲਾਊਗਾ ਹੀ ਚਲਾਊਗਾ ਜੀ ਠੀਕ ਹੈ ਤੇ ਇਹ ਵਿਚਾਰਾ ਸਾਡਾ ਗਗਨ ਆ ਠੀਕ ਹੈ ਤੇ ਵਿਚਾਰਾ ਨਹੀਂ ਹੁੰਦਾ ਹੈਗਾ ਬੜਾ ਇਹ ਭਰਾ ਹੈਗਾ ਖੋਲ ਕੇ ਲਈ ਗਿਆ ਹੈ ਇਹ ਭਾਈ ਦੇ ਹੱਥ ਚਾਬੀ ਫਾਨਾ ਫੜਾ ਦੋ ਤੇ ਖਲਾ ਲਓ ਹਾਂ ਜੋ ਮਰਜ਼ੀ ਖਲਾ ਲਓ ਇਸ ਬੰਦੇ ਨੇ ਜੋ ਮਰਜ਼ੀ ਇਹਨੂੰ ਦੱਸ ਦੋ ਠੀਕ ਹੈ ਤੇ ਉਹ ਕਦੇ ਨਾ ਨਾ ਨਹੀਂ ਕੀਤੀ ਬਾਕੀ ਡਰ ਜਾਂਦੇ ਆ ਨਾ ਵੀ ਨਹੀਂ ਇਹ ਕੰਮ ਹੋਣਾ ਨਹੀਂ ਜਿੱਦਾਂ ਇਹ ਮੁੰਡਾ ਜੋ ਵੀ ਕਹਿ ਦਈਏ ਇਹਨੂੰ ਜਿੱਦਾਂ ਇਹਨੇ ਕਦੇ ਨਾ ਨੀ ਕੀਤੀ ਹੁਣ ਵੀ ਆਹ ਟਰੈਕਟਰ ਆ ਇਹੀ ਖੋਲਦਾ ਇਹ ਵੀ ਓਵਰਹਾਲ ਕੀਤਾ ਬਾਕੀ ਸਲਾਹ ਸਾਰੇ ਭਰਾਵਾਂ ਦੀ ਆ ਉਹ ਮੁੰਡਾ ਪੰਮੂ ਆ ਪਿਆਰ ਨਾਲ ਪੰਮੂ ਕਹਿੰਦੇ ਆ ਤੇ ਉਹ ਮੁੰਡਾ ਆਪਣੇ ਪਿੰਡ ਦਾ ਜੀ ਇਹ ਵੀ ਨਾਲ ਸਹਿਯੋਗ ਆ ਸਾਰੇ ਭਰਾਵਾਂ ਦਾ ਰਾਣਾ ਭਾਜੀ ਰਲ ਮਿਲ ਕੇ ਹੀ ਆ ਸਾਰੇ ਰਾਣਾ ਭਾਜੀ ਸਤਿੰਦਰ ਭਾਜੀ ਆ ਤੇ ਬਾਕੀ ਭਾਜੀ ਇੱਕ ਚੀਜ਼ ਮੈਂ ਹੋਰ ਪੁੱਛਣਾ ਚਾਹੁੰਦਾ ਵੀ ਜਿੱਦਾਂ ਹੁਣ ਤੁਸੀਂ ਤੁਹਾਨੂੰ 8 ਮਹੀਨੇ ਹੋਏ ਇਹ ਚੀਜ਼ ਆਇਆ ਨੂੰ ਹਨਾ ਵੀ ਕਿਸੇ ਹੋਰ ਗਰੁੱਪ ਦੀ ਸਪੋਰਟ ਮਿਲੀ ਹੋਵੇ ਜਾਂ ਮਤਲਬ ਕਿ ਅੜੀ ਸੀਗੀ ਮਤਲਬ ਵੀ ਭਾਜੀ ਜਿਹੜੀ ਤਾਂ ਸੀਗੀ ਅੜੀ ਉਹ ਤਾਂ 2-3 ਜਾਣਿਆਂ ਬੰਦਿਆਂ ਨਾਲ ਸੀਗੀ ਸੁੱਖੇ ਭਾਜੀ ਦੀ ਵੀ ਸੀਗੀ ਮੇਰੀ ਵੀ ਸੀਗੀ ਗਗਨ ਦੀ ਵੀ ਸੀਗੀ ਚਲੋ ਸਾਰੇ ਗਰੁੱਪ ਦੀ ਹੋ ਜਾਂਦੀ ਜਦੋਂ ਹਾਂਜੀ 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 ਤੇ ਇਹ ਹਿਸਾਬ ਲਾ ਲਓ ਵੀ ਸਾਰਿਆਂ ਦੀ ਸੀਗੀ ਠੀਕ ਹੈ ਤੁਰੇ 5-6 ਸੀਗੇ ਵੀ ਜੇ ਪੈਰ ਅੱਗੇ ਨੂੰ ਪੱਟਿਆ ਪਿੱਛੇ ਨੂੰ ਨਹੀਂ ਕੋਈ ਆਇਆ ਹਲੇ ਤੱਕ ਸਾਡਾ ਇਹ ਆ ਵੀ ਭਰਾਵਾਂ ਦਾ ਚੱਲ ਅਸੀਂ ਇਹਨਾਂ ਦਾ ਧੰਨਵਾਦ ਵੀ ਕਰ ਰਹੇ ਹਾਂ ਸਾਡੀ ਦੋਵਾਂ ਦੀ ਜ਼ਿਆਦੇ ਸੀਗੀ ਹਾਂਜੀ ਇਹ 3-4 ਬੰਦੇ ਸਾਡੇ ਨਾਲ ਤਾਂ ਇਦਾਂ ਤੁਰੇ ਵੀ ਜੇ ਅਸੀਂ ਤੁਰੇ ਹੋ ਸਕੇ ਰਾਤ ਨੂੰ 10 ਵਜੇ ਵੀ ਕਦੇ ਸਮਾਨ ਦੀ ਲੋੜ ਪੈਂਦੀ ਸੀਗੀ ਸਹੀ ਗੱਲ ਵੀ ਫੋਨ ਕਰ ਕਹਿਣਾ ਵੀ ਅੱਜ ਇੱਥੇ ਜਾਣਾ ਹੀ ਪੈਣਾ ਆ ਇਹ ਨਹੀਂ ਸੀ ਕੋਈ ਕਹਿੰਦਾ ਮੈਨੂੰ ਕੰਮ ਆ ਨਹੀਂ ਰੁਆਇਆ ਵੀ ਸਾਰੇ ਆਪਣਾ ਕੰਮ ਛੱਡ ਕੇ ਜਿੱਦਾਂ ਟਰੈਕਟਰ ਦਾ ਕੰਮ ਹੁੰਦਾ ਟੋਟਲੀ ਇੱਥੇ 8 ਵਜੇ ਆ ਜਾਈਦਾ ਭਾਜੀ ਬੰਦਾ ਕੋਈ ਏਦਾਂ ਦਾ ਮਿਲਦਾ ਭਾਜੀ ਇਹ ਗੱਲ ਨਹੀਂ ਚਲੋ ਅਸੀਂ ਇਹ ਵੀ ਬਹੁਤ ਦੂਏ ਆ ਧੰਨਵਾਦ ਇਹਨਾਂ ਦੇ ਅੱਜ ਤੱਕ ਆਪਣੀ ਕੋਈ ਗੱਲ ਜਿੰਨੀ ਵੀ ਹੋਈ ਆ ਬਾਹਰ ਨਹੀਂ ਹਾਂ ਜੇ ਇੱਥੇ ਬੈਠੇ ਨਾ ਮੇਨ ਗੱਲ ਜਿਹੜੀ ਹਾਂ ਜੇ ਅਸੀਂ 5 ਜੇ ਅਸੀਂ ਸਾਡੀ ਦੋਵਾਂ ਦੀ ਗੱਲ ਆ ਨਾ ਤੇ ਇਹਨਾਂ ਦੀ ਵੀ ਵਿੱਚ ਆ ਤਾਂ ਹਰੇਕ ਦੀ ਸੁਣ ਕੇ ਗੱਲ ਭਾਜੀ ਅੱਗੇ ਗਰੁੱਪ ਤੁਰਦਾ ਹੁੰਦਾ ਹੈ ਸਹੀ ਗੱਲ ਹੈ ਬਾਈ ਤੇ ਬਾਕੀ ਜਿਹੜੀ ਅੜੀਆਂ ਵਾਲੀ ਗੱਲ ਸੀਗੀ ਉਹ ਤਾਂ ਭਾਜੀ ਕਹਿ ਕੇ ਗਏ ਸੀਗੇ ਉਹ ਚਲੋ ਸਾਸੀ ਆਪਣੇ ਦਿਲ ਤੋਂ ਆਪਣੇ ਟਰੈਕਟਰ ਤੋਂ ਵੀ ਬਹੁਤ
ਉਮੀਦ ਰੱਖੀ ਆ ਵੀ ਚੱਲ ਸਾਡਾ ਅੱਜ ਤੱਕ ਮਾਣ ਨਹੀਂ ਦੋੜਿਆ ਮਾਣ ਨਹੀਂ ਦੋੜਿਆ ਸਹੀ ਗੱਲ ਆ ਬਾਕੀ ਮੈਂ ਇਹੀ ਚੀਜ਼ ਤੋਂ ਹੈਰਾਨ ਆ ਵੀ ਮੈਂ ਇੱਦਾਂ ਹੁੰਦਾ ਆ ਕਿ ਕਿਸੇ ਨੇ 15 ਲਾਏ ਆ ਦੋ ਜਿੱਤ ਲਏ ਤਿੰਨਾਂ 'ਚ ਨੰਬਰ ਪਾਇਆ ਆ ਮੈਂ ਤਾਂ ਇਹ ਚੀਜ਼ ਤੋਂ ਹੈਰਾਨ ਆ ਵੀ 15 ਲਾਏ ਤਾਂ 15 'ਚੋਂ 15 ਹੀ ਨੰਬਰ ਪਾ ਕੇ ਆਇਆ ਵੀ ਇਹ ਨਹੀਂ ਹੁੰਦਾ ਕਿ ਪਹਿਲੇ ਤਾਂ ਹੀ ਆਉਣਾ ਆ ਨੰਬਰ ਪਾਉਣ ਵਾਲੀ ਗੱਲ ਬਹੁਤ ਵੱਡੀ ਹੋ ਜਾਂਦੀ ਮਤਲਬ ਹੈਨਾ ਬਸ ਟਿਕੇ ਹੋ ਰਹਿਣਾ ਔਖਾ ਸਹੀ ਗੱਲ ਆ ਬਾਜੀ ਉੱਪਰ ਤੋਂ ਉੱਪਰ ਬੰਦੇ ਸੀਗੇ ਜਿਹਨਾਂ ਨਾਲ ਮੱਥਾ ਲਾ ਲਿਆ ਵਾਕਿਆ ਵਾਕਿਆ ਚਲੋ ਬਾਬੇ ਦੀ ਕਿਰਪਾ ਹਜੇ ਤੱਕ ਤਾਂ ਇੱਥੇ ਆ ਬਾਕੀ ਤਾਂ ਤੁਹਾਨੂੰ ਭਾਜੀ ਨੇ ਦੱਸਿਆ ਵੀ ਰਾਣਾ ਜਿੱਤ ਹੋਣਾ ਨੀਗਾ ਕਹਿੰਦੇ ਹੁੰਦੇ ਨਾ ਵੀ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਵੀ ਨੀਤ ਚੰਗੀ ਹੋਵੇ ਤੇ ਬੰਦਾ ਰੱਬ ਵੀ ਸਾਥ ਦਿੰਦਾ ਆਪਣਾ ਹਨਾ ਤੇ ਇੱਕ ਚੀਜ਼ ਭਾਜੀ ਮੈਂ ਹੋਰ ਪੁੱਛਣੀ ਜਿੱਦਾਂ ਕਈ ਭਰਾਵਾਂ ਨੂੰ ਨਹੀਂ ਪਤਾ ਹੋਣਾ ਜਿਹੜਾ ਆਪਾਂ ਪਿੱਛੋਂ ਜਦੋਂ ਆਪਾਂ ਤਵੀਆਂ ਮੁਕਾਬਲਾ ਕਰਨਾ ਹੁੰਦਾ ਜਿਹੜੀ ਆਪਾਂ ਮਿਹਨਤੀ ਮਾਰਦੇ ਉਹਦਾ ਕੀ ਹਿਸਾਬ ਕਿਤਾਬ ਹੁੰਦਾ ਹੁੱਕ ਦਾ ਜਿੱਦਾਂ ਹੁਣ ਭਾਜੀ ਮੈਂ ਦੱਸ ਦਿੰਦਾ ਤੁਹਾਨੂੰ ਜਿੱਦਾਂ ਨਾ ਇੱਕ ਇੱਕ ਰੋਡ ਹੁੰਦੀ ਆ ਓਕੇ ਜਿਹਦਾ 24 ਇੰਚ ਹੁੱਕ ਰੱਖਦੇ ਆ ਠੀਕ ਹੈ ਜਿਹਦਾ ਆਹ ਤਾਂ ਤਕਰੀਬਨ 16 ਇੰਚ ਤੇ ਹੋਣੀ ਆ ਜਿਹਦਾ 24 ਇੰਚ ਇੱਥੇ ਆ ਜਾਂਦੀ ਆ ਓਕੇ 24 ਇੰਚ ਤੇ ਹੁੱਕ ਮਿਣ ਕੇ ਉਹਦੇ ਮਗਰ ਸੰਗਲ ਪਾ ਦੇਣਾ ਆ ਤੇ ਗੁੱਲਾ ਪਾ ਦੇਣਾ ਆ ਬਾਕੀ ਤੁਹਾਨੂੰ ਆਪਣੇ ਵਾਲੇ ਟਰੈਕਟਰ ਦੇ ਵੀ ਦਿਖਾਲਦੇ ਆ ਕਈਆਂ ਦੀਆਂ ਇੱਦਾਂ ਹੁੱਕਾਂ 'ਚ ਢਿੱਲਾਂ ਆ ਠੀਕ ਆ ਕੰਪਨੀ ਦੀ ਓਰੀਜਨਲ ਹੁੱਕ ਆ ਜੀ ਓਕੇ ਪਰ ਇਹਦੇ ਵਿੱਚ ਵੀ ਦੇਖੋ ਢਿੱਲ ਢਿੱਲ ਆ ਹਾਂਜੀ ਪਰ ਚਲੋ ਦੇਖੋ ਅਸੀਂ ਇਹ ਨਹੀਂ ਕਹਿੰਦੇ ਸਾਨੂੰ ਚਲੋ ਕਹਿੰਦੇ ਹੋਊਗੇ ਵੀ ਐਂ ਕਰਦੇ ਓਂ ਕਰਦੇ ਆ ਹਾਂਜੀ ਹੁਣ ਬਹੁਤ ਕੁਝ ਰੌਲਾ ਪੈਣ ਲੱਗ ਪਿਆ ਆ ਹਾਂਜੀ ਜਿੱਦਾਂ ਹੁਣ ਤੁਹਾਨੂੰ ਮੈਂ ਦੱਸਦਾ ਵੀ ਜਿੱਦਾਂ ਹੁਣ ਆਪਣੀ ਇਹ ਹੁੱਕ ਆ ਪਹਿਲੀ ਤਾਂ ਗੱਲ ਆ ਵੀ ਵੇਟ ਦੀ ਸੈਟਲਮੈਂਟ ਐਨ ਚੰਗੀ ਤਰ੍ਹਾਂ ਕੀਤੀ ਵਾ ਅੱਛਾ ਜੀ ਹਾਂਜੀ ਦੂਜੀ ਬੰਦਿਆਂ ਪੇ ਆਇਆ ਐਨ ਵੇਟ ਵੀ ਇਹ ਥੋੜੀ ਭੜਕੂਗਾ ਕਿਤੇ ਵੇਟ ਹਾਂਜੀ ਵੇਟ ਆ ਉੱਪਰ ਤੋਂ ਉੱਪਰ ਵੀ ਟਿਕਾਇਆ ਸਾਡੇ ਬੰਦਿਆਂ ਨੂੰ ਕੋਈ ਮਤਲਬ ਲੋੜ ਆ ਦੇਖੋ ਤੁਸੀਂ ਆ ਹੁੱਕ ਹੈਗੀ ਆ ਆ ਹੁੱਕ ਐਦਾਂ ਹਿੱਲ ਨਹੀਂ ਸਕਦੀ ਹਾਂ ਹਿੱਲ ਨਹੀਂ ਸਕਦੀ ਸਹੀ ਗੱਲ ਪੱਕੀ ਆ ਵੀ ਕੋਈ ਕਹਿ ਨਹੀਂ ਸਕਦਾ ਸਾਨੂੰ ਵੀ ਇਹ ਜੀ ਵੀ ਹੁੱਕ 'ਚ ਐ ਹੇਰਾ ਫੇਰੀ ਕਰਦੇ ਆ ਜਾਂ ਕੁਛ ਕਰਦੇ ਆ ਹੁਣ ਵੈਸੇ ਦੇਖੋ ਜੀ ਜਿਹੜਾ ਬੰਦਾ ਮੈਨੂੰ ਬਹੁਤ ਤੁਹਾਡੀ ਵਧੀਆ ਚੀਜ਼ ਲੱਗੀ ਨਹੀਂ ਤਾਂ ਵੇਟ ਜ਼ਿਆਦਾਤਰ ਉਦਾਂ ਹੀ ਟਿਕਾਇਆ ਹੁੰਦਾ ਭਾਜੀ ਮੈਂ ਕਈ ਵਾਰੀ ਇੱਦਾਂ ਦੇ ਵੀ ਚਾਂਸ ਦੇਖੇ ਕਿ ਜਦੋਂ ਟਰੈਕਟਰ ਮਗਰੋਂ ਚੱਕ ਹੁੰਦਾ ਤੇ ਵੇਟ ਵੱਜਦਾ ਪੈਂਦਾ ਵੱਜਦਾ ਹੁੰਦਾ ਮੂਹਰੇ ਜਾ ਕੇ ਜਾਂ ਕਿਸੇ ਹੋਰ ਦੇ ਵੱਜਵੇ ਜਾਂ ਮਤਲਬ ਡਰਾਈਵਰ ਦੇ ਵੱਜਵੇ ਹਨਾ ਉਹਦੇ ਨਾਲੋਂ ਰਿਸਕ ਨਾਲੋਂ ਆਹ ਮੈਨੂੰ ਬਹੁਤ ਵਧੀਆ ਚੀਜ਼ ਲੱਗੀ ਵੀ ਐਨ ਦਿਲ ਗੁੰਦਿਆ ਪਿਆ ਵੇਟ ਜਮਾਂ ਹਨਾ ਵੀ ਕੋਈ ਇੱਦਾਂ ਦਾ ਚੱਕਰ ਨਹੀਂ ਹੈਗਾ ਇਹਦੇ ਸਾਰਾ ਵੱਜਵਾਂ ਵੇਟ ਆ ਭਾਜੀ ਹਾਂਜੀ ਤੇ ਗੱਲ ਇਹੀ ਆ ਬਈ ਜਿਹੜੀ ਇਹ ਲੈਨ ਆ ਇਹਦੇ ਵਿੱਚ ਸਪੋਰਟ ਕਰਨ ਵਾਲੇ ਬੰਦੇ ਥੋੜ੍ਹੇ ਘੱਟ ਆ ਜਿੱਦਾਂ ਹੁਣ ਲੱਤਾਂ ਖਿੱਚਣ ਵਾਲੇ ਜ਼ਿਆਦਾ ਹੋ ਜਾਂਦੇ ਆ ਹੁਣ ਜਿੱਦਾਂ ਸਪੋਰਟ ਸਾਡੇ ਬਹੁਤ ਕਰਦੇ ਆ ਜਿੱਦਾਂ ਜੱਸਾ ਭਾਜੀ ਹੋ ਗਿਆ ਸਾਡੇ ਪਿੰਡ ਤੋਂ ਅਤੇ ਪੰਡਤ ਭਾਜੀ ਹੋ ਗਏ ਕਨੇਡਾ ਤੋਂ ਪੰਡਤ ਭਾਜੀ ਆ ਵੀ ਕਨੇਡਾ ਤੋਂ ਉਹ ਵੀ ਬਹੁਤ ਸਪੋਰਟ ਕਰਦੇ ਆ ਹਾਂਜੀ ਮੁੰਡਾ ਜੋਤੀ ਆ ਉਹ ਵੀ ਸਪੋਰਟ ਕਰਦੇ ਆ ਕਰਦਾ ਆ ਬਾਕੀ ਭਰਾ ਜਿਹੜੇ ਨਾਲ ਦੇ ਉਹ ਵੀ ਸਪੋਰਟ ਕਰ ਰੋਪੜ ਸਾਈਡ ਦੇ ਆ ਪੰਮੇ ਹੁਣੀ ਮੁੰਡੇ ਜੋਤੀ ਆ ਜੀ ਕਮਲ ਭਾਜੀ ਤਾਰਪੁਰ ਵਾਲੇ ਹਾਂਜੀ ਉਹਨਾਂ ਦਾ ਸਾਡੇ ਪਿੰਡ ਵੀ ਜਿੱਦਾਂ ਆਉਂਦੇ ਰਹਿੰਦੇ ਸਾਡੇ ਨਾਲ ਮੇਲ ਜੋਲ ਵੀ ਸੀ ਮੇਲੇ ਵਾਲੇ ਦਿਨ ਵੀ ਆਇਆ ਉਹ ਵੀ ਭਾਜੀ ਇੱਕ ਨਿਰਪੱਖ ਜਿਹਾ ਰੱਖ ਕੇ ਮਤਲਬ ਜਿੱਦਾਂ ਕਈ ਬੰਦੇ ਕਹਿ ਦਿੰਦੇ ਆ ਵੀ ਦੋ ਦੋ ਪਾਸੇ ਰੱਖਣੇ ਆ ਕਈ ਸਾਡੇ ਬੰਦੇ ਤਕਰੀਬਨ ਸਾਡੇ ਹੀ ਲਾਈਨ ਦੇ ਵਿੱਚ ਇਦਾਂ ਦੇ ਜੁੜੇ ਹੋਆ ਸਾਡੇ ਨਾਲ ਜਿਹੜੇ ਦੋ ਦੋ ਬੇੜੀਆਂ 'ਚ ਨਹੀਂ ਪੈਰ ਰੱਖਦੇ ਇੱਕ ਪਾਸੇ ਆ ਬਹੁਤ ਭਰਾ ਸਾਡੇ ਨਾਲ ਵਧੀਆ ਜੁੜੇ ਹੋਆ ਜਿਹੜੇ ਸਾਡੇ ਗਰੁੱਪ ਦੇ ਵਿੱਚ ਆ ਚਲੋ ਜਿਹਨਾਂ ਦੇ ਨਾਂ ਰਹਿ ਗਏ ਉਹਨਾਂ ਲਈ ਵੀ ਸੌਰੀ ਆ ਪਰ ਬਹੁਤ ਬੰਦੇ ਗੁੱਡ ਆ ਸਾਰੇ ਵਧੀਆ ਬੰਦੇ ਵਧੀਆ ਇੱਕ ਚੀਜ਼ ਮੈਂ ਹੋਰ ਪੁੱਛਣਾ ਚਾਹੁੰਦਾ ਵੀ ਜਿੱਦਾਂ ਹੁਣ ਤੁਹਾਡੇ ਵੱਲ ਦੇਖ ਕੇ ਵੀ ਕਈ ਭਰਾਵਾਂ ਨੇ ਆਉਣ ਵਾਲੇ ਟਾਈਮ 'ਚ ਵੀ ਆਉਣਾ ਹਾਂਜੀ ਹੈ ਨਾ ਜਿੱਦਾਂ ਬਾਕੀਆਂ ਵਾਲੇ ਦੇਖ ਕੇ ਆਉਂਦੇ ਆ ਹਰੇਕ ਬੰਦੇ ਨੂੰ ਹਰੇਕ ਬੰਦਾ ਵੀ ਦੂਰੋਂ ਦੂਰੋਂ ਜਿਹਨਾਂ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ ਕਈ ਵਾਰੀ ਉਹ ਵੀ ਆਪਣਾ ਫੈਨ ਹੁੰਦਾ ਹਾਂਜੀ ਹਾਂਜੀ ਬੰਦਾ ਦਾ ਹੈ ਨਾ ਵੀ ਅਗਲਾ ਸੋਚੇ ਵੀ ਹਾਂ ਮੈਂ ਵੀ ਤਵੀਆਂ ਮੁਕਾਬਲੇ 'ਚ ਆਉਣਾ ਭਾਜੀ ਹਾਂਜੀ ਹਾਂਜੀ ਸਭ ਤੋਂ ਮੇਨ ਗੱਲ ਇਹ ਕਿ ਬਣਦਾ ਜੁੜਦਾ ਕੁਛ ਨਹੀਂ ਭਾਜੀ ਨਹੀਂ ਬਣਦਾ ਜੀ ਭਾਜੀ ਠੀਕ ਨਹੀਂ ਹਾਂਜੀ ਕਈ ਵਾਰੀ ਤਾਂ ਖਰਚਾ ਹੀ ਪੂਰਾ ਆਉਂਦਾ ਮਸੀਂ ਹਾਂਜੀ ਹੈ ਨਾ ਕਿਸੇ ਮੇਲੇ ਵਿੱਚ ਹੀ ਹੁੰਦਾ ਆ ਜਿੱਥੇ ਨਾਮ ਵੱਧਦਾ ਜਾਂਦਾ ਹਾਂਜੀ ਹਾਂਜੀ ਜਿੱਦਾਂ ਹੁਣ ਪਛਾਵ ਲਾ ਲਈਏ ਵੀ 30,000 ਤੋਂ ਚਲੋ ਸ਼ੁਰੂ ਹੋ ਗਿਆ ਵੱਧਦਾ ਗਿਆ ਉਹ 'ਚ ਚਲੋ ਬੰਦਾ ਨੰਬਰ ਪਾ ਗਿਆ ਤਾਂ ਉਹ 'ਚ ਆਪਾਂ ਨੂੰ ਫਾਇਦਾ ਹੋ ਗਿਆ ਹੈ ਨਾ ਹਾਂਜੀ ਪਰ ਮਤਲਬ ਵੀ ਉਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਇੱਕ ਵਾਰੀ ਤੁਸੀਂ ਆਪਦੇ ਹਿਸਾਬ ਨਾਲ ਦੱਸ ਦਿਓ ਕਿ ਜ਼ਿਆਦਾਤਰ ਲਾ ਕੇ ਆਏ ਹਾਂ ਜਾਂ ਮਤਲਬ ਵੀ ਕਮਾ ਕੇ ਆਏ ਹਾਂ ਭਾਜੀ ਮੈਂ ਚਲੋ ਤੁਹਾਨੂੰ ਦੱਸਦਾ ਉੱਦਾਂ ਚਲੋ ਹੌਲੀ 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 ਬੰਦਾ ਪੈਰ ਚੱਕਦਾ ਜਾਂਦਾ ਅਤੇ ਉਹ ਸਹੀ ਰੱਖਣ ਲੱਪਦਾ ਅੱਗੇ ਭਾਵੇਂ ਨਿਆਣਾ ਵੀ ਆ ਤੁਰਨ ਲੱਪਦਾ ਸਹੀ ਹੋਣ ਲੱਪਦਾ ਜਦੋਂ ਅਸੀਂ ਸਾਨੂੰ ਇੰਨਾ ਪਤਾ ਵੀ ਅਸੀਂ 7 ਕੁ ਮੇਲੇ ਇੱਦਾਂ ਦੇ ਲਾਏ ਆ ਜਿਹੜੇ ਅਸੀਂ ਇੱਕ ਇੱਕ ਮੇਲਾ 50,000 ਨੂੰ ਪਿਆ ਠੀਕ ਹੈ ਉਹਦੇ ਵਿੱਚ ਸਾਡੀ ਟਰਬੋ ਠੀਕ ਹੈ ਟਰਬੋ ਜਾਂਦੀ ਲੱਗਦੀ ਸੀ ਇੱਕ ਮੇਲੇ ਤੋਂ ਬਾਅਦ 31,000 ਦੀ ਟਰਬੋ ਸਾਨੂੰ ਮਿਲਦੀ ਸੀਗੀ ਅਤੇ ਭਾਅ ਜੀ ਪੰਪ ਕਿਸੇ ਮੇਲੇ ਵਾਲੇ ਨੂੰ ਵੀ ਪੁੱਛ ਲਿਓ ਜੇ ਆਪਾਂ ਲੋਕ ਤਾਂ ਕਹਿ ਦਿੰਦੇ ਵੀ ਇੱਦਾਂ ਨਹੀਂ ਉੱਦਾਂ ਪੰਪ ਜਿਹੜਾ ਸੀਗਾ ਸਾਨੂੰ ਉਹ ਸਾਡਾ ਖਰਾਬ ਹੁੰਦਾ ਸੀ ਹਰੇਕ ਮੇਲੇ ਚਲੋ ਹੁਣ ਥੋੜ੍ਹੀ ਜਿਹੀ ਸੋਧ ਕੀਤੀ ਆ ਹਾਂਜੀ ਜੱਸੀ ਭਾਜੀ ਨੇ ਸੋਧ ਕੀਤੀ ਉਹਦੇ ਵਿੱਚ ਠੀਕ ਅਤੇ ਗੱਲ ਇੱਦਾਂ ਆ ਵੀ ਅੱਗੇ ਸਾਡਾ ਪੰਪ ਵੀ ਖਰਾਬ ਹੋ ਜਾਂਦਾ ਸੀਗਾ ਠੀਕ ਹੈ ਜੀ ਸਾਡਾ
ਜਿੱਦਾਂ ਹੁਣ ਤੁਸੀਂ ਦੇਖਦੇ ਆ, ਚਲੋ ਬਰੀਕੀ ਦੇ ਤੁਹਾਨੂੰ ਵੀ ਦੱਸ ਦਿੰਦਾ, ਇੰਜਣ ਆਇਲ ਵੀ ਖਰਾਬ, ਜਦੋਂ ਪਲੰਜਰ ਪਾੜ ਜਾਂਦਾ ਡੀਜ਼ਲ ਵਿੱਚ ਰਲ ਜਾਂਦਾ ਉਹ ਵੀ ਚੇਂਜ, ਹੈ ਨਾ ਜੀ, ਸਾਰਾ ਕੁਛ। ਮਤਲਬ ਸਾਨੂੰ 50,000 ਰੁਪਇਆ ਖਰਚਾ ਲੱਗਦਾ ਸੀ, ਬੰਦਿਆਂ ਨੇ ਕਹਿਣਾ ਹੁਣ ਤੁਹਾਡਾ ਵੀ ਚੈਨਲ ਦੇਖ ਕੇ ਵੀ 50,000 ਕਿੱਦਾਂ ਲੱਗ ਜਾਂਦਾ ਸੀ। ਅਤੇ ਅਸੀਂ ਇੱਦਾਂ ਦੇ ਵੀ 7 ਕੁ ਮੇਲੇ ਲਾਏ ਆ ਜਿਨ੍ਹਾਂ ਦੇ ਵਿੱਚ ਅਸੀਂ ਲੈ ਕੇ ਤਾਂ ਕੀ ਆਉਣੇ ਸੀ, ਪੱਲਿਓਂ ਦੇ ਕੇ, ਹਾਂਜੀ। ਬਾਕੀ ਇਹ ਟਰੈਕਟਰ ਵਿਚਾਰਾ ਇੱਦਾਂ ਦਾ ਭਾਗਾਂ ਵਾਲਾ ਆ, ਇਹਨੇ ਜਿੰਨੇ ਕੁ ਸਾਡੇ ਲਵਾਏ ਆ ਵਿਚਾਰਾ ਉਨੇ ਕੁ ਪੈਸੇ ਲੈ ਆਉਂਦਾ, ਸਾਡੇ ਲਈ ਵਿਚਾਰ ਆਇਆ। ਬਾਕੀਆਂ ਲਈ ਤਾਂ ਇਹ ਜਿੱਦਾਂ ਉਹ ਕਹਿ ਨਹੀਂ ਦਿੰਦੇ, ਕਈਆਂ ਨੇ ਲਿਖਾਇਆ ਹੁੰਦਾ ਬਈ ਆ ਗਿਆ ਓਏ ਜਾਂ ਕੁਛ ਡੈਡੀ ਆ ਗਿਆ, ਉਹਨਾਂ ਲਈ ਤਾਂ ਇਹ ਆ ਵਿਚਾਰਾ ਸਾਡੇ ਲਈ ਆ, ਹੈ ਨਾ ਜੀ, ਠੀਕ ਹੈ, ਹਾਂਜੀ ਠੀਕ ਹੈ। ਅਤੇ ਬਾਕੀ ਇਹੀ ਚੀਜ਼ ਆ ਵੀ ਫਿਰ ਵੀ ਮਤਲਬ ਇੱਦਾਂ ਆ ਵੀ ਲੋਹਾ ਚੰਗਾ ਹੋਵੇ, ਤੁਹਾਡਾ ਤਕਨੀਕ ਵਾਲਾ ਬੰਦਾ ਚੰਗਾ ਹੋਵੇ, ਤੁਹਾਡਾ ਗਰੁੱਪ ਚੰਗਾ ਹੋਵੇ, ਮਤਲਬ ਜਦੋਂ ਤੁਸੀਂ ਇਹ ਕੰਮ 'ਚ ਆਉਣਾ, ਹੈ ਨਾ। ਅਤੇ ਬਾਕੀ ਇਹ ਆ ਵੀ ਮੇਰਾ ਭਰਾ ਵੀ ਇੱਕ ਵਾਰੀ ਇਹ ਸੋਚ ਕੇ ਆਇਓ ਜਦੋਂ ਵੀ ਕਿਸੇ ਭਰਾ ਨੇ ਇਹ ਕੰਮ 'ਚ ਆਉਣਾ ਆ ਕਿ ਪੱਲਿਓਂ ਲਾਉਣੇ ਪੈ ਸਕਦੇ, ਠੀਕ ਨਹੀਂ। ਬਚਣ ਦੀਆਂ ਗੱਲਾਂ ਤਾਂ ਬਾਅਦ ਦੀਆਂ ਹੁੰਦੀਆਂ ਆ, ਜਦੋਂ ਆਪਾਂ ਨੂੰ ਹੌਲੀ ਹੌਲੀ ਅਕਲ ਆਉਂਦੀ ਬੰਦਾ ਡਿੱਗ ਡਿੱਗ ਕੇ ਹੁਸ਼ਿਆਰ ਹੁੰਦਾ ਹਰੇਕ ਬੰਦਾ, ਹੈ ਨਾ। ਸੋ ਜਿੱਦਾਂ ਜਿੱਦਾਂ ਆਪਾਂ ਨੂੰ ਅਕਲ ਆਉਂਦੀ ਜਾਂਦੀ ਆਪਾਂ ਉਸ ਹਿਸਾਬ ਨਾਲ ਇਹ ਕੰਮ ਵਿੱਚ ਪੈਂਦੇ ਜਾਵਾਂਗੇ। ਬਾਕੀ ਸੁੱਖੇ ਭਾਜੀ ਨੇ ਵੀ ਅੱਜ ਤੱਕ ਆਪਣੇ ਮੂੰਹ 'ਤੇ, ਆਪਾਂ ਐਂ ਨਹੀਂ ਕਹਿੰਦੇ ਪਿੱਠ ਪਿੱਛੇ, ਚਲੋ ਮੂੰਹ 'ਤੇ ਕਹਿੰਦੇ ਹੁੰਦੇ ਸਿਆਣੇ, ਕਹਿੰਦੇ ਸਿਫਤ ਨਹੀਂ ਕਰਨੀ ਚਾਹੀਦੀ ਪਿੱਠ 'ਤੇ ਕਰਨੀ ਚਾਹੀਦੀ, ਉਹ ਵਫ਼ਾਦਾਰ ਹੁੰਦੇ ਆ, ਹਾਂਜੀ। ਪਰ ਚਲੋ ਇਹਦੀ ਮੂੰਹ 'ਤੇ ਕਰ ਦਿੰਦੇ ਹਾਂ, ਇਹਦੇ ਟਰੈਕਟਰ ਨੂੰ ਜਦ ਤੱਕ ਵੀ ਕੁਛ ਹੋਇਆ ਜਾਂ ਕੁਛ ਵੀ ਹੋਇਆ ਅਸੀਂ ਸਾਰਿਆਂ ਨੇ ਕਹਿ ਦੇਣਾ, ਚਲੋ ਜਿੰਨੇ ਵੀ ਇੱਥੇ ਖੜ੍ਹੇ ਆ ਅਸੀਂ ਕਹਿ ਦੇਣਾ ਵੀ ਨਹੀਂ ਯਾਰ ਵੀ ਹੁਣ ਔਖਾ। ਸੁੱਖੇ ਨੇ ਕਹਿ ਦੇਣਾ ਜੇ ਮੇਲੇ 'ਚ ਵੀ ਹੋਇਆ ਜਾਂ ਇੱਥੇ ਵੀ ਹੋਇਆ ਕੋਈ ਗੱਲ ਨਹੀਂ, ਪੱਟ ਲਓ। ਇੱਕ ਟਰੈਕਟਰ ਆ ਅਕਸਰ ਨੂੰ 8.5 ਲੱਖ ਦੀ ਚੀਜ਼ ਲਈ, ਉਹ ਅਸੀਂ ਕਿਹੜੇ ਪੁਰਾਣੇ ਲਿਆ ਕੇ ਜੋੜਿਓ ਆ। ਅਤੇ ਸੁੱਖੇ ਭਾਅ ਜੀ ਨੇ ਇਹੀ ਗੱਲ ਕਹਿਣੀ, ਫੇਕ ਹੀ ਹੋ ਗਿਆ ਜੋੜ ਲਓ। ਇੱਕ ਵਾਰੀ ਤਾਂ ਇੱਦਾਂ ਦਾ ਹਾਲ ਹੋ ਗਿਆ ਸੀ, ਅਸੀਂ ਸਾਰਿਆਂ ਨੇ ਦਿਲ ਜਿਹਾ ਛੱਡ ਦਿੱਤਾ, ਭਾਅ ਜੀ ਕਹਿੰਦਾ ਚਲੋ ਸਾਨੂੰ ਅੱਜ ਕੋਈ ਖੜਾ ਕੇ ਲਿਆਉਂਦਾ ਪਾਰਟੀ ਕਰਦਾ, ਉਹ ਪਾਰਟੀ ਕਰਦਾ, ਅਸੀਂ ਪਾਰਟੀ ਨੂੰ ਚੱਲ ਗਏ ਉੱਥੇ ਸਮਝਾਇਆ ਬਈ ਬਈ ਚਲੋ ਕੋਈ ਨਹੀਂ ਹੁੰਦੀਆਂ ਰਹਿੰਦੀਆਂ ਹੁੰਦੀਆਂ, ਪਰ ਕਈ ਵੇਲੇ ਤਾਂ ਮਨ ਜਿਹਾ ਟੁੱਟ ਜਾਂਦਾ, ਪਰ ਮਨ ਖੜਾ ਕਰਨ ਵਾਲੇ ਬੰਦੇ ਘੱਟ ਆ, ਹੈ ਨਾ। ਇੱਦਾਂ ਹੁਣ ਸਾਡਾ ਐਵੇਂ ਅਸੀਂ ਕਹੀਏ ਜੇ ਅਸੀਂ 14 ਮੇਲੇ ਜੇ ਅਸੀਂ ਟਰੈਕਟਰ ਦੇ ਮਾਣ 'ਤੇ ਜਿੱਤੇ ਆ, ਅਤੇ ਅਸੀਂ ਸੁੱਖੇ ਭਾਅ ਜੀ ਦੀ ਡਰਾਈਵਰੀ 'ਤੇ ਵੀ 14 ਦੇ 14 ਮੇਲੇ ਉਹਨਾਂ ਨਾਲ ਵੀ ਜਿੱਤੇ ਆ, ਪਰ ਬਹੁਤ ਸਹਿਯੋਗ ਆ, ਹੈ ਨਾ, ਇਹਨਾਂ ਦੋਨਾਂ ਦਾ ਹੀ ਹਰੇਕ ਦੇ ਜੀਵਨ 'ਚ ਜਿੱਦਾਂ ਕਿਸੇ ਨਾ ਕਿਸੇ ਦਾ ਸਹਿਯੋਗ ਪੂਰਾ ਹੁੰਦਾ ਸਾਡਾ। ਜਿੱਦਾਂ ਹੁਣ ਉਹ ਖੋਲ੍ਹਿਆ ਪਿਆ ਆ, ਜੇ ਉਹੋ ਜਿਹੇ ਬੰਦੇ ਹੋਣ ਯਾਰ ਮਿੱਤਰ ਉਹੋ ਜਿਹੇ ਹੋਣ, ਅਗਲੇ ਨੇ ਕਹਿਣਾ ਹਾਂ ਮੇਰੀ ਚੀਜ਼ ਦਾ ਨੁਕਸਾਨ ਹੋ ਗਿਆ ਜਾਂ ਇੱਦਾਂ ਹੋ ਗਈ, ਹੈ ਨਾ। ਸੋ ਇਹ ਨਾ ਜਿਗਰੇ ਦੀਆਂ ਗੱਲਾਂ ਹੁੰਦੀਆਂ ਆ, ਜੇ ਯਾਰੀ ਨ ਕਹਿਣ ਨੂੰ ਨਹੀਂ ਹੁੰਦੀ ਯਾਰੀ, ਯਾਰੀ ਨਿਭਾਉਣੀ ਪੈਂਦੀ ਹੁੰਦੀ ਬੰਦੇ ਦੇ ਨਾਲ ਲੜ ਕੇ, ਹੈ ਨਾ ਭਾਜੀ। ਇੱਕ ਯਾਰੀ ਹੁੰਦੀ, ਇੱਕ ਯਾਰੀ ਪੈਂਦੀ ਭਰਾਵਾਂ ਤੋਂ, ਹਾਂ, ਉੱਪਰ ਚੱਲ ਜਾਂਦੀ ਲੈਵਲ ਤੇ। ਸਹੀ ਗੱਲ ਆ, ਸਾਡੇ 5 ਆ ਜੇ ਤੁਸੀਂ ਹੁਣ ਬੈਠੇ ਸ਼ਾਂਤ, ਇੱਦਾਂ ਦੇ ਲੱਗਦੇ ਵੀ ਸਾਨੂੰ ਬਹੁਤ ਬੰਦੇ ਲੱਗਦੇ ਨੇ ਨਾ ਵੀ ਬਹੁਤ ਜਾਣੇ ਇੱਦਾਂ, ਹੈ ਨਾ। ਆ ਬੰਦਾ ਇੱਕ ਮੋਲੇ ਤੋਂ ਆਪਣਾ ਮਿੱਤਰ ਆ, ਉਹ ਮੁੰਡਾ ਵੀ ਬਹੁਤ ਸਹਿਯੋਗ ਕਰਦਾ, ਹਾਂਜੀ, ਨਾਲ ਤੁਰਿਆ ਰਹਿੰਦਾ ਜਦੋਂ ਪੈਂਦੇ ਆ। ਹੁਣ ਮੇਲੇ ਜਾਏ ਨਾ ਵੀ 5 ਦੇ 5 ਹੀ ਆ ਤਾਂ 5 ਦੀ ਪਛਾਣ ਆ, ਸਹੀ ਗੱਲ, ਫਿਰ ਪਈਓ ਆ, ਇੱਕ ਦੂਜੇ ਤੋਂ ਨੱਠ ਨਹੀਂ ਸਕਦੇ। ਵਾਕਿਆ ਹੁਣ ਤਾਰਨ ਮੁੰਡਾ ਵੀ ਆ, ਉਹ ਵੀ ਰਾਤ ਨੂੰ, ਚਲੋ ਪਹਿਲਾਂ ਮੇਰੇ ਨਾਲ ਜੁੜਿਆ ਸੀ, ਮੈਂ ਉਹਨਾਂ ਜੁੜਿਆ ਸੀ, ਹਾਂਜੀ, ਤੇ ਉਹ ਵਿਚਾਰੇ ਨੇ ਵੀ ਰਾਤ ਨੂੰ 12 ਵੱਜਣੇ 2 ਵੱਜਣੇ ਤੇ ਉਹਨੇ ਕਦੇ ਨਾਂਹ ਨਹੀਂ ਕੀਤੀ ਵੀ ਭਾਅ ਜੀ ਯਾਰ ਇੱਦਾਂ ਨਹੀਂ ਹੈਗਾ, ਇੱਦਾਂ ਨਹੀਂ ਹੈਗਾ। ਸਲਾਹ ਵੀ ਆ, ਸਲਾਹ ਵੀ ਸਾਰੇ ਭਰਾ, ਇੱਦਾਂ ਨਹੀਂ ਹੈਗਾ ਵੀ ਹੁਣ ਜਿੱਦਾਂ ਇਹ, ਚਲੋ ਮੈਨੂੰ ਮਾਣ ਦਿੰਦੇ ਰਹਿੰਦੇ ਆ ਵੀ ਤੂੰ ਇੱਦਾਂ ਤੂੰ ਉੱਦਾਂ, ਪਰ ਗੱਲ ਇਹ ਆ ਜੇ ਇਹ ਨਾ ਹੁੰਦੇ ਹੁੰਦਾ ਮੈਂ ਵੀ ਨਾ। ਸਹੀ ਗੱਲ ਹੈ ਬਾਈ, ਹੈ ਨਾ ਜੀ, ਪਰ ਇਹ ਆ ਇਹਨਾਂ ਦੀ ਸਿਫਤ ਆ ਵੀ ਕਦੇ ਇਹਨਾਂ ਨੇ ਇੱਦਾਂ ਨਹੀਂ ਕਿਹਾ। ਵਾਕਿਆ ਬਾਈ, ਇਹ ਭਾਜੀ ਉੱਦਾਂ ਸਟਾਰਟ ਹੋ ਜਾਂਦਾ ਬਾਤ ਸੁਣਾਉਣੀ, ਹਾਂਜੀ ਸਟਾਰਟ ਹੋ ਜਾਂਦਾ, ਹਾਂਜੀ। ਤੇ ਜੇ ਇੱਕ ਚੀਜ਼ ਮੈਂ ਹੋਰ ਪੁੱਛਣਾ ਚਾਹੁੰਦਾ ਵੀ ਜਿੱਦਾਂ ਜੇ ਕੋਈ ਭਰਾ ਜਿੱਦਾਂ ਹੁਣ ਵੀਡੀਓ ਦੇਖਦਾ ਆ, ਹਾਂਜੀ, ਜੇ ਕੋਈ ਕਹੇ ਕਿ ਮੈਂ ਟਰਬੋ ਲਵਾਉਣੀ ਤੁਹਾਡੇ ਕੋਲੋਂ, ਤੇ ਮਤਲਬ ਇਦਾਂ ਲਾ ਲੂ ਵੀ ਦਿੰਨੇ ਆ ਕਿ ਨਹੀਂ ਹੱਲੇ? ਮਤਲਬ ਦੇਖੋ ਭਾਜੀ, ਲਾ ਦਿੰਨੇ ਆ, ਸਾਰਾ ਕੁਝ ਕਰ ਦਿੰਨੇ ਆ, ਪਰ ਸਾਡੇ ਕੋਲ ਭਾਜੀ ਲੋਕਾਂ ਵਾਂਗੂ 30,000 ਰੁਪਇਆ, 40,000 ਰੁਪਇਆ, 50,000 ਰੁਪਇਆ ਨਹੀਂ ਲੈ ਹੁੰਦਾ। ਸਹੀ ਗੱਲ ਆ, ਸਿੱਧੀ ਗੱਲ ਆ, ਜਿਹੜਾ ਭਰਾ ਸਾਡੇ ਕੋਲ ਆਊਗਾ ਉਹ ਭਰਾ ਨੂੰ ਅਸੀਂ ਬਿੱਲ ਮੂਹਰੇ ਰੱਖ ਦਵਾਂਗੇ। ਵੈਸੇ ਗੱਲ ਇਹ ਆ, ਕਿਸਾਨੀ ਤਾਬਕਾ ਅੱਗੇ ਵੀ ਕਿੰਨਾ ਕੁ ਚੰਗਾ ਆ, ਠੀਕ ਆ ਨਾ ਜੀ, ਆਪੋ ਆਪਣੀਆਂ ਅਸੀਂ ਲੱਤਾਂ ਵੱਢਣ ਲੱਗੇ ਹਾਂ, ਫਾਇਦਾ ਤੁਹਾਨੂੰ। ਸਹੀ ਗੱਲ ਆ, ਜਿਹਨੇ ਆਣਾ ਭਾਜੀ ਖੁੱਲਾ ਜਿਹਾ ਟਾਈਮ ਰੱਖ ਕੇ ਆਵੇ, ਸਾਡਾ ਇਹ ਨਹੀਂ ਪਤਾ ਵੀ ਅਸੀਂ ਨਾਟਕ ਕਰਨ ਲੱਪੇ 2-3 ਵਾਰ ਖੋਲ ਕੇ ਕਰ ਸਕਦੇ ਆ, ਵੀ ਸਾਨੂੰ ਆਪਣੇ ਕੰਮ ਤੇ ਥੋੜਾ ਜਿਹਾ ਡਾਊਟ ਵੀ ਹੁੰਦਾ, ਕੰਮ ਸਾਡਾ ਇਹ ਵੀ ਹੋਊਗਾ ਜੇ ਕਸਤਾ ਤਾਂ ਲੀਕਿੰਗ ਨਹੀਂ, ਹਾਂ, ਕੋਕਾ ਹੀ ਹੋਊਗਾ, ਰਹਿਣ ਨੂੰ ਵੀ ਇੱਥੇ ਵਿਵਸਥਾ ਹੈਗੀ ਆ, ਰਹਿਣ ਨੂੰ ਵੀ ਇੱਥੇ ਠੀਕ ਆ, ਆਪਾਂ ਕਹਿੰਦੇ ਵੀ
क्योंकि इदा है ना भाजी मैं ये चीज तां पुछी भी जिदा हुण तुसीं इह काम च आए होए तुहानू पता भी चलो जिन्हें बाई नूं चलाउणा उहने किदां दी उहनूं किदां दी चीज ला के देनी है ना क्योंकि मैं हुण अजकल इह हिसाब देखिआ होइआ भी जिन्ने क भरा अपने टर्बो दा काम करदे ना लाउण वाले नजायज़ ही पैसा लै रहे भाजी नजायज़ ही मतलब जिथे तक मैं हुण मैं तकरीबन भी मैं पंजाब गाहता भाजी सारा है ना फेरा तोरा करके है ना मतलब मैं ये सोच हुंदी आ मेरी कि आपां किसे दा भला करिए भी किसी का फायदा हो जाए किसी चीज च है ना सौ साल की दस दें सानू अठ क महीने ए हो गए चल दो साल असं पहला इस काम च गाले हाँ जी इस बंद ने तो भाजी खेती ही करनी है उदो तो ट्रैक्टर जाम सी अर्गा है नहीं कोई भी ठीक है देखो अभी तो अपने दिन एक हूँ ये समझा लिया पंप करा लियो टर्बो लवा लियो जो मर्जी लवा लियो इन्हें उत्थे ही रहना पंप वाले को चल जाओगे उन्हें सानू 15-16 हज़ार तो थले किसी ने नहीं दे छड़ना सही गल है टर्बो वाले को चल जावांगे भाजी उन्हें 30 हज़ार तो थले किसी ने नहीं छड़ना असीं भी कह दवांगे भी हुण साडी असीं मेहनत नहीं लावांगे नॉर्मली गल आ तां वी भाजी 50,000 रुपया खर्चा नॉर्मली आऊगा आऊगा तो लगना ही लगना है हाँ जी हुण असीं कह दवांगे भाजी भी उन्हें कहना 50,000 मिस्त्री कहता एक ही ला दू जी साडा काम होगा हाँ जी मिस्त्री के काम ची फर्क दसांगे फर्क दसांगे जे पंप भी करा के देवांगे उच भी दसांगे भी आसमान पिया सुखे भाजी ने मैं चलो रोक लेना सुखे भाजी नु पता है जिदन ये ट्रैक्टर तैयार किया ना सानू कार्ड नंबर नहीं सी मिलदी अच्छा जी चलो प्रॉब्लम होनियां नवें नवें नु जिन्हों एयर रेशो उदा इहदी कार्ड आ हाँ जी उदा इहदा नंबर तां GT2S आ ठीक है ते ये नहीं सी मिलती असी एक बंदे नूं फोन किया चलो ना नहीं आपां लैणा कहिंदा जी 60,000 दी टर्बो अच्छा जी असी कहा भी 60,000 च उहदे विच फर्क की आ अच्छा जी ओह कहिंदे मॉडिफाई कीती ओह अच्छा जी है जी जी मॉडिफाई कीती ओह हुण पता नहीं बई 30,000 दी उस वेले टर्बो हुंदी सी ते 60,000 दा मॉडिफाई तां मैनूं तां पता नहीं लगा अज तक की होया की लाता ओहदे विच हां जी बाकी इत्थे ओरिजिनल आ ठीक है कोई मॉडिफाई जो जेन्युइन आउंदी आ हां जो नवें बंदेयां लई दसण लई हां जी ओरिजिनल आ टर्बो जिथे मर्जी तुसीं खोल के देख सकते हैं जो मर्जी आ ओरिजिनल इस टाइम 100% ठीक है ओरिजिनल टर्बो चलनी आ होर कोई टर्बो नहीं चलनी ठीक है सलाह कोई लेनी हो कोई काम करा हो बाकी इंटरकूलर तो देख सकते कि लगा हो ਤੇ ਬਾਕੀ ਭਾਅ ਜੀ ਕੁਛ ਹੋਰ ਕਹਿਣਾ ਚਾਹੋ ਬਸ ਹੁਣ ਭਾਅ ਜੀ ਜਿੱਦਾਂ ਦੱਸਤਾ ਦਿੱਤਾ ਵੀ ਤੁਹਾਨੂੰ ਜਿੱਦਾਂ ਹੁਣ ਮੁੰਡੇ ਹੋਰ ਵੀ ਆਪਣੇ ਸਪੋਰਟ ਵਾਲੇ ਹੈਗੇ ਆ ਜਿੱਦਾਂ ਹੁਣ ਮੁੰਡਾ ਸਨੀ ਆ ਸਨੀ ਸੰਧੂ ਆਪਣੇ ਪਿੰਡ ਦਾ ਆ ਹਾਂਜੀ ਠੀਕ ਹੈ ਮਨਵੀਰ ਆ ਗਿੰਦਾ ਗੁਰਜਿੰਦਰ ਆ ਹਾਂਜੀ ਉਹ ਵੀ ਸਪੋਰਟ ਪੂਰੀ ਕਰਦੇ ਆ ਤੇ ਟਰਬੋ ਵਾਲੇ ਭਾਅ ਜੀ ਨੂਰ ਮਹਿਲ ਵਾਲੇ ਆ ਹਾਂਜੀ ਜੱਸਾ ਭਾਅ ਜੀ ਠੀਕ ਹੈ ਉਹ ਜਿੰਨਾ ਉਹ ਵੀ ਸਾਨੂੰ ਸਪੋਰਟ ਕਰਦੇ ਆ ਟਰਬੋ ਹਰ ਟਾਈਮ ਅਵੇਲੇਬਲ ਕਰ ਦਿੰਦੇ ਆ ਓਕੇ ਜਦੋਂ ਵੀ ਚਾਹੀਦੀ ਹੋਵੇ ਉਦੋਂ ਅਵੇਲੇਬਲ ਕਰ ਦਿੰਦੇ ਆ ਹਾਂਜੀ ਠੀਕ ਹੈ ਹਾਂਜੀ ਇਦਾਂ ਹੈ ਜੀ ਤੇ ਬਾਕੀ ਬਹੁਤ ਧੰਨਵਾਦ ਆ ਠੀਕ ਨਹੀਂ ਜਿਹੜੇ ਭਰਾ ਗਰੁੱਪ ਨੂੰ ਸਪੋਰਟ ਕਰਦੇ ਉਹਨਾਂ ਦਾ ਵੀ ਦਿਲੋਂ ਧੰਨਵਾਦ ਆ ਤੇ ਭਰਾ ਉਹਨਾਂ ਦਾ ਵੀ ਧੰਨਵਾਦ ਆ ਕਿ ਇਹਨਾਂ ਨੇ ਟਾਈਮ ਦਿੱਤਾ ਆਪਾਂ ਨੂੰ ਵੀਡੀਓ ਲਈ ਠੀਕ ਆ ਮੌਕਾ ਮਿਲਿਆ ਆਪਾਂ ਨੂੰ ਤੇ ਤੁਹਾਡਾ ਸਾਰੇ ਵੀਰਾਂ ਦਾ ਵੀ ਧੰਨਵਾਦ ਕਿ ਤੁਸੀਂ ਵੀਡੀਓ ਦੇਖੀ ਤੇ ਜ਼ਰੂਰ ਮਤਲਬ ਕਮੈਂਟ ਕਰਕੇ ਦੱਸਣਾ ਕਿ ਕਿਹੋ ਜਿਹੀ ਲੱਗੀ ਕਿਹੋ ਜਿਹੀ ਨਹੀਂ ਹੈ ਨਾ ਅਤੇ ਮੇਰਾ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਕੀ ਆਪਾਂ ਇੱਕ ਅੱਧੀ ਕਲਿੱਪ ਹੋਰ ਪਾ ਦਾਂਗੇ ਸਟਾਰਟ ਕਰਕੇ ਦਿਖਾ ਦਾਂਗੇ ਇੱਕ ਵਾਰੀ ਸੈਲਫ ਮਾਰ ਹੀ ਦਿਓ ਭਾਅ ਜੀ ਓਕੇ ਭਾਅ ਜੀ ਦੇਖੀਏ ਆਵਾਜ਼ ਇਹਦੀ ਚਾਬੀ ਕਿਹੜੀ ਚੀਜ਼ ਲੱਗਦੀ ਦੇਖਣ ਨੂੰ ਅਤੇ ਕੋਈ ਵੀ ਇਨਫੋਰਮੇਸ਼ਨ ਲੈਣੀ ਹੋਵੇ ਤਾਂ ਤੁਸੀਂ ਭਾਅ ਜੀ ਨਾਲ ਗੱਲ ਕਰ ਲਿਓ ਅਤੇ ਪੁੱਛ ਸਕਦੇ ਹਾਂ ਭਾਅ ਜੀ ਤੋਂ ਮਾਰਦਾ ਬਰੋਲਾ ਨਾਲ ਹੀ ਉਸੇ ਵੇਲੇ ਅਤੇ ਬਾਕੀ ਮੇਰਾ ਭਰਾ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਅਤੇ ਕਮੈਂਟ ਜ਼ਰੂਰ ਕਰਿਓ ਥੈਂਕ ਯੂ ਜੀ